why I'm trying to relate a normal concept. Normal concept is sitting in an exam where you have studied for the whole year. I am trying to relate that with actual life, with the real life. Real life ਦੇ ਵਿੱਚ ਕੀ ਇੱਦਾਂ ਕਿ ਜੇ ਕੋਈ ਨਿੱਕੀ ਹਰਡਲ ਆਉਂਦੀ ਆ, ਉਹ ਹਰਡਲ ਸਾਡੇ ਕੋਲ ਪਾਸ ਨਹੀਂ ਹੁੰਦੀ ਹੈਗੀ, ਅਤੇ ਹਰਡਲ ਦੇ ਨਤੀਜੇ ਹੁੰਦੇ ਆ ਕਿ ਵੀ ਗੋ ਈਦਰ ਇਨ ਡਿਪਰੈਸ਼ਨ ਬਿਕੋਜ਼ ਵੀ ਫੇਲ ਦੈਟ ਲਿਟਲ ਸਿਚੁਏਸ਼ਨ. ਹਾਂਜੀ, ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਸਾਰਿਆਂ ਨੂੰ. ਮੈਂ ਪ੍ਰਭਜੋਤ ਸੰਧੂ ਫੇਰ ਦੁਆਰ ਤੋਂ. ਉਹੀ ਦਿਨ, ਉਹੀ ਰਾਤਾਂ, ਉਹੀ ਬੰਦਾ, ਉਹੀ ਚਾਹ ਅਤੇ ਵੀਰ ਫਿਰ ਦੁਆਰ ਤੋਂ ਆਪਣਾ ਬੋਰੀ ਬਿਸਤਰਾ ਚੁੱਕ ਕੇ ਕੰਮ ਸ਼ੁਰੂ ਕਰਨ ਆ ਗਿਆ. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਵੀਰ ਦੀ ਅੱਜ ਕੁਰਸੀ ਇਕੱਲੇ ਦੀ ਡਹੀ ਹੋਈ ਹੈ, ਇਕੱਲਾ ਹੀ ਵੀਰ ਪਿਸਰਿਆ ਹੋਇਆ ਬੈਠਾ ਹੋਇਆ, ਦੂਜਾ ਵੀਰ ਕਿੱਥੇ ਗਿਆ. ਵੇਖੋ ਗੱਲ ਇੱਦਾਂ ਹੈ ਕਿ ਜਦੋਂ ਨਾ ਅਸੀਂ ਪਹਿਲਾਂ ਪੌਡਕਾਸਟ ਸ਼ੁਰੂ ਕੀਤਾ ਸੀਗਾ, ਵੀ ਸੈਡ ਆਪਾਂ ਕਿ ਨਾ 15 ਤੋਂ 16 ਪੌਡਕਾਸਟ ਬਣਾਉਣੇ ਆ. 16 ਸੀਗੇ ਕਿ ਅਸੀਂ ਸੋਚਿਆ ਸੀ ਕਿ 16 ਪੌਡਕਾਸਟ ਬਣਾਵਾਂਗੇ, ਅਤੇ 16 ਤੋਂ ਬਾਅਦ ਸਾਨੂੰ ਨਾ ਸਾਲ ਦੇ ਵਿੱਚ ਪਤਾ ਲੱਗ ਜਾਊਗਾ ਕਿ ਦਿਸ ਇਜ਼ ਵੇਅਰ ਵੀ ਸਟੈਂਡ, ਦਿਸ ਇਜ਼ ਹਾਊ ਵੀ ਹੈਵ ਟੂ ਡੂ ਥਿੰਗਸ ਮੂਵਿੰਗ ਫੋਰਵਰਡ ਐਂਡ ਸਟਫ ਲਾਈਕ ਦੈਟ. ਯਾ ਸੋ ਉਹਦੇ ਵਿੱਚੋਂ ਗੱਲ ਇੱਕ ਇਹ ਵੀ ਆਈ ਸੀਗੀ ਕਿ ਜਦੋਂ ਆਪਾਂ ਇੰਨਾ ਟਾਈਮ ਇਕੱਠੇ ਸਪੈਂਡ ਕਰਦੇ ਹਾਂ ਅਤੇ ਇੱਕ ਦੂਜੇ ਬਾਰੇ ਪਤਾ ਲੱਗਦਾ ਹੈ, ਬੜਾ ਕੁਛ ਹੁੰਦਾ ਹੈ. ਸੋ ਆਈ ਗੋਟ ਟੂ ਲਰਨ ਅ ਲੋਟ ਫਰੋਮ ਮੇਰਾ ਵੀਰ ਹੈਰੀ ਅਤੇ ਮੇਰਾ ਵੀਰ ਮਿੱਕੀ. ਇਹਨਾਂ ਤੋਂ ਬਹੁਤ ਕੁਛ ਲਰਨ ਕਰਨ ਨੂੰ ਮਿਲਿਆ ਆ. ਪਰ ਉਹ ਮਿੱਕੀ ਦੀ ਆਪਣੀ ਆਪਾਂ ਪਹਿਲੇ ਡਿਸਕਸ ਕਰ ਚੁੱਕੇ ਸੀਗੇ ਕਿ ਉਹਦੇ ਪ੍ਰੋਬਲਮ ਸੀਗੇ, ਅਤੇ ਹੁਣ ਹੈਰੀ ਵੀਰ ਕਹਿੰਦਾ ਕਿ ਆਈ ਨੀਡ ਟੂ ਗੋ ਐਂਡ ਡੂ ਸਮਥਿੰਗ ਐਲਸ. ਥੋੜ੍ਹਾ ਕਹਿੰਦਾ ਮੈਂ ਐਗਜ਼ੌਸਟ ਜਿਹਾ ਹੋ ਗਿਆ ਆਈ ਅੰਡਰਸਟੈਂਡ. ਦੇਖੋ ਗੋਲਡ ਕੋਸਟ ਤੋਂ ਇੱਥੇ ਮੂਵ ਹੋਣਾ, ਸਿਰ ਦੁਆਰ ਤੋਂ ਲਾਈਫ ਸ਼ੁਰੂ ਕਰਨੀ, ਇਟਸ ਨੋਟ ਐਨ ਈਜ਼ੀ ਥਿੰਗ ਯੂ ਨੋ. ਆਪਾਂ ਕਹਿ ਦਿੰਦੇ ਹਾਂ ਕਿ ਯਾਰ ਹਾਂ ਆਪਾਂ ਕਰ ਲਾਂਗੇ, ਪਰ ਜਿਹੜਾ ਕਰਦਾ ਆ ਉਹਨੂੰ ਹੀ ਪਤਾ ਹੁੰਦਾ ਆ. ਸੋ ਆਈ ਅੰਡਰਸਟੈਂਡ ਆਲ ਆਫ ਦੈਟ. ਫਿਰ ਹੁਣ ਐ ਸੀ ਅਤੇ ਫਿਰ ਮੈਂ ਗੱਲ ਕੀਤੀ, ਮੈਂ ਵੀਰੋ ਗੱਲ ਸੁਣੋ ਹੁਣ ਅੱਗੋਂ, ਫਿਰ ਅੱਗੇ ਕੀ ਕਰਨਾ ਚਾਹੁੰਦੇ ਹੋ. ਅਤੇ ਉਹ ਵੀਰ ਕਹਿੰਦੇ ਕਿ ਵੀਰ ਜੀ ਤੁਸੀਂ ਜੋ ਕਰੋਗੇ ਠੀਕ ਹੈ, ਆਪਾਂ ਤੁਹਾਡੇ ਨਾਲ ਹਾਂ. ਸੋ ਦੈਟ ਇਜ਼ ਵਾਈ ਆਈ ਐਮ ਹੀਅਰ ਬਾਏ ਮਾਈ ਸੈਲਫ ਟਰਾਈਂਗ ਟੂ ਰਿਕਾਰਡ ਅਨਦਰ ਪੋਡਕਾਸਟ. ਹੁਣ ਮੈਂ ਇਹ ਸੋਚਿਆ ਕਿਉਂ, ਅਤੇ ਮੈਂ ਕਿਉਂ ਕਰਨ ਲੱਗਿਆ ਇੱਦਾਂ. ਮੈਂ ਕਿਹਾ ਅਸੀਂ 21 ਪੋਡਕਾਸਟ ਕਰ ਚੁੱਕੇ ਹਾਂ, 21. ਅਤੇ ਜਿੱਦਣ ਦਾ ਮੈਨੂੰ ਹੈਰੀ ਨੇ ਇੰਟਰੋਡਿਊਸ ਨਿਊਮਰੋਲੋਜੀ ਨਾਲ ਕੀਤਾ ਆ, ਆਈ ਬਿਲੀਵ ਇਨ ਨੰਬਰਸ ਬਿਗ ਟਾਈਮ. ਮੈਨੂੰ ਲੱਗਦਾ ਆ ਕਿ ਨੰਬਰਾਂ ਦੇ ਵਿੱਚ ਨਾ ਬਹੁਤ ਕੁਛ ਜੁੜਿਆ ਹੋਇਆ ਆ, ਜਿਹੜਾ ਕਿ ਸਾਨੂੰ ਨਾ ਇੰਨੀ ਛੇਤੀ ਪਤਾ ਨਹੀਂ ਲੱਗਦਾ, ਚਾਹੇ ਅਸੀਂ ਇਹਨੇ ਅਣਗਹਿਲੇ ਹੋ ਜਾਂਦੇ ਹਾਂ ਕਿ ਇਹ ਚੀਜ਼ਾਂ ਵੇਖਦੇ ਨਹੀਂ ਹੈਗੇ. ਹੁਣ ਜਿੱਦਾਂ 21 ਪੌਡਕਾਸਟ ਹੋਏ ਅਤੇ 22ਵੇਂ ਪੌਡਕਾਸਟ 'ਤੇ ਆ ਕੇ Harry said that, this is how he's feeling. And obviously, and I was like, bit down, but that's okay. This is how we human react. And that's fine. ਫਿਰ ਮੈਂ ਬੈਠਾ ਅਤੇ ਮੈਂ ਨੰਬਰ ਵੇਖਿਆ ਤਾਂ ਨੰਬਰ ਸੀਗਾ ਆਪਣਾ 22. 22 ਦੇ ਵਿੱਚ ਨਿਊਮਰੋਲੋਜੀ ਦੇ ਵਿੱਚ ਇਜ਼ ਮਾਸਟਰ ਨੰਬਰ. ਐਂਡ ਇਹ ਜਿਹੜੇ ਹੁੰਦੇ ਆ, ਇਹਦੇ ਆ ਮਾਸਟਰਸ ਇਨ ਬਿਲਡਿੰਗ, or building in relationships, building love around the community, building people around people in the community. So ਇਹਨਾਂ ਦਾ ਬਿਲਡ ਕਰਨ ਦਾ ਤਰੀਕਾ ਬਹੁਤ ਤਗੜਾ ਹੁੰਦਾ ਹੈ ਮਾਸਟਰ ਨੰਬਰ 22 ਵਾਲਿਆਂ ਦਾ. ਆਈ ਐਮ ਮਾਸਟਰ ਨੰਬਰ 11. ਸੋ ਮੈਂ ਕਿਹਾ ਇਹ ਜਿਹੜਾ ਯੂਨੀਵਰਸ ਮੇਰੇ ਕੰਨੀ ਕੋਈ ਚੀਜ਼ ਇੱਦਾਂ ਦੀ ਸਿੱਟ ਰਿਹਾ ਆ, ਇਹਦੇ ਪਿੱਛੇ ਕੋਈ ਵਜ੍ਹਾ ਹੋਣੀ ਹੈ. ਸੋ ਆਈ ਸੈਡ ਲੈਟ ਮੀ give it a go. ਕਿ ਇੱਕ ਤਾਂ ਇੱਦਾਂ ਕਿ ਮੇਰੀ ਜਨਮ ਤਰੀਕ 22 ਹੈ, 22 of July, ਅਤੇ ਦੂਜਾ ਜਦੋਂ ਮੈਂ ਪ੍ਰਭਜੋਤ ਸੰਧੂ ਨਾਂ ਨੂੰ ਜੋੜਦਾ ਹਾਂ, ਜਿਹਨਾਂ ਨੂੰ ਨਿਊਮਰੋਲੋਜੀ ਦਾ ਪਤਾ ਕਿੱਦਾਂ ਨਾਂ ਜੁੜਦੇ, ਨਾਵਾਂ ਦਾ ਮੀਨਿੰਗ ਨਿਕਲਦਾ ਹੈ, ਨੰਬਰਸ ਨਿਕਲਦੇ ਆ, ਅਤੇ ਉਹਨਾਂ ਲਈ ਇਹ ਹੈ ਕਿ ਔਰ ਯੂ ਕੈਨ ਗੋ ਬੈਕ
ਜਿਹੜਾ ਅਸੀਂ ਪੋਡਕਾਸਟ ਕੀਤਾ ਸੀਗਾ ਨਿਊਮਰੋਲੋਜੀ ਦੇ ਵਿੱਚ, ਉਹਦੇ ਵਿੱਚ ਮੈਂ ਕਿਹਾ ਵੀ ਡਿਸਕਸ ਐਨੀਵੇ, ਜਦੋਂ ਤੁਸੀਂ ਨਾਮ ਦੇ ਨੰਬਰ ਐਡ ਕਰੋਗੇ ਨਾ, ਮੇਰੇ ਨਾਮ ਦੇ ਨੰਬਰ, ਤਾਂ ਇਟ ਬਿਕਮਸ ਟੂ 22, ਉਹ ਐਡ ਅਪ ਵੀ 22 'ਤੇ ਹੁੰਦਾ ਆ, ਵੋਵਲਸ ਦਾ ਅਤੇ ਆਊਟਰ ਐਕਸਪ੍ਰੈਸ਼ਨ ਦਾ। ਹੁਣ ਜਿਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਲੱਗ ਜੂਗਾ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਮਣਾ ਕਿ ਜੇ ਇੰਨਾ ਕੁਛ ਯੂਨੀਵਰਸ ਮੇਰੇ ਵੱਲ ਥਰੋ ਕਰ ਰਿਹਾ ਆ, then I have to do something about it, right? Instead of saying, oh, you know, what is going to happen, what this, that, or shall I go ask someone, or this and that. I said, no. It's not like, even Harry has always been saying that, PJ, this is your field, you should work, you should do this, you know, all by yourself. Anyway, putting that aside, ਮੈਂ ਕਿਹਾ ਯਾਰ ਚਲੋ ਇਹ ਕਰਕੇ ਤਾਂ ਵੇਖੀਏ। ਹੁਣ ਜਦੋਂ ਯੂਨੀਵਰਸ ਕੋਈ ਚੀਜ਼ਾਂ ਥਰੂ ਕਰਦਾ ਆ, ਤਾਂ ਆਈ ਹੈਵ ਬੀਨ ਆਲਵੇਜ਼ ਬਿਲੀਵਿੰਗ ਇਨ ਯੂਨੀਵਰਸ, ਐਂਡ ਸਪੈਸ਼ਲੀ ਫਰੋਮ ਦ ਲਾਸਟ 6 months, ਐਵਰ ਸਿੰਸ ਵੀ ਹੈਵ ਗੋਟਨ ਟੂਗੈਦਰ ਐਂਡ ਵੀ ਹੈਵ ਬੀਨ ਡੂਇੰਗ ਦਿਸ ਪੋਡਕਾਸਟ। ਫਿਰ ਮੈਨੂੰ ਸਮਝ ਆ ਗਿਆ ਕਿ ਮੈਂ ਕਿਹਾ ਯਾਰ ਲੈਟ ਮੀ ਟਰਾਈ ਦਿਸ। ਵੀਰਾਂ ਨੇ ਆ ਲੈ ਕੇ ਆਇਆ ਬੱਲਬ ਜਾਂ ਨਵਾਂ ਅੱਜ, ਅਤੇ ਮੈਂ ਕਿਹਾ ਇੱਕ ਗੱਲ ਹੋ ਰਿਹਾ ਕਿ ਮੈਂ ਕਿਹਾ ਮੇ ਬੀ ਇਹਦੇ ਥਰੂ ਆਈ ਗੋਟ ਅ test myself ਕਿ who am I really, you know, where I stand, ਕਿ ਉਹ ਕਿਹੜਾ ਲੈਵਲ ਹੈ ਜਿੱਥੇ ਮੈਂ ਹੁਣ ਖੜਦਾ ਹਾਂ ਆ ਕੇ। ਜਦੋਂ ਮੈਂ ਇਹ ਗੱਲ ਸੋਚੀ ਨਾ, ਤੇ I felt like there is a reason, there is something bigger than that I have to go and figure it out। ਹੁਣ ਜਦੋਂ ਗੱਲ ਆਈ ਨਾ ਟੈਸਟ ਦੀ, ਰਾਤ ਦੇ 10 ਵਜੇ ਦੀ ਗੱਲ ਹੈ, ਮੈਂ ਇਹਦੇ ਬਾਰੇ ਸੋਚ ਰਿਹਾ ਸੀ, ਕਾਪੀ ਹੱਥ 'ਚ ਫੜੀ ਹੋਈ ਸੀਗੀ, ਤਾਂ ਮੇਰੇ ਦਿਮਾਗ 'ਚ ਫਿਰ ਇੱਕ ਗੱਲ ਚੱਲਣ ਲੱਗ ਗਈ ਕਿ ਟੈਸਟ ਉਹ ਜਿਹੜਾ ਆਪਾਂ ਦਿੰਦੇ ਹੁੰਦੇ, ਉਹਦੇ ਵਿੱਚ ਕਲਾਸਾਂ ਦੇ ਵਿੱਚ ਟੈਸਟ, ਪੇਪਰਾਂ ਵਾਲਾ ਟੈਸਟ ਹੋ ਗਿਆ, ਐਗਜ਼ਾਮ ਹੋ ਗਏ, ਕਿ ਉਹ ਮੈਂ ਸੋਚਿਆ ਕਿ ਵਾਈ ਦਿਸ ਵਰਡ ਕੇਮ ਟੂ ਮੀ ਦੈਟ ਆਈ ਹੈਵ ਟੂ ਟੈਸਟ ਮਾਈ ਸੈਲਫ। ਹੁਣ ਜਦ ਟੈਸਟ ਮਾਈ ਸੈਲਫ ਦੀ ਗੱਲ ਤੁਰੀ, ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਟੈਸਟ ਦਾ ਅਸਲ 'ਚ ਮਤਲਬ ਕੀ ਹੈ। ਇੱਕ ਤਾਂ ਆਪਾਂ ਪੇਪਰਾਂ ਵਾਲਾ ਦਿੰਦੇ ਹਾਂ, ਪੇਪਰਾਂ ਵਾਲਾ ਟੈਸਟ ਹੋ ਗਿਆ। ਇੱਕ ਹੋ ਗਏ ਜ਼ਿੰਦਗੀ ਦੇ ਟੈਸਟ, ਜ਼ਿੰਦਗੀ ਦੀਆਂ ਪ੍ਰੋਬਲਮ, ਜ਼ਿੰਦਗੀ ਦੀਆਂ ਐਵਰੀਡੇ ਸਟਰਗਲਸ। ਯੂ ਗੈਟ ਟੈਸਟਡ ਲਿਟਰਲੀ ਐਵਰੀ ਡੇ। ਹੁਣ ਇਹ ਨਾ ਕਿਹੋ ਕਿ ਨਹੀਂ ਹੁੰਦਾ ਹੈਗਾ ਟੈਸਟ। ਮਤਲਬ ਤੁਸੀਂ ਲਾਈਫ ਦੇ ਵਿੱਚੋਂ ਅੱਜ ਜੋਬ 'ਤੇ ਗਏ, ਜੋਬ 'ਤੇ ਕੁਛ ਨਿੱਕੀ ਮੋਟੀ ਗੱਲ ਹੋਈ, ਉੱਥੇ ਲੜਾਈ ਹੋ ਗਈ, ਅਤੇ ਤੁਸੀਂ ਜੋਬ ਛੱਡਤੀ, ਉਹ ਦੈਟ ਵਾਜ਼ ਯੂਰ ਟੈਸਟ। You failed because you couldn't deal with your emotions. You failed that test and then you came back home. ਹੁਣ ਮੈਂ ਜਦੋਂ ਤਾਂ ਆਪਾਂ ਨੋਰਮਲ, ਹੁਣ ਮੈਂ ਇਹ ਟੈਸਟ ਨੂੰ ਰਿਲੇਟ ਕਰਨਾ ਚਾਹੁੰਦਾ ਹਾਂ ਆਪਣਾ ਜ਼ਿੰਦਗੀ ਦੇ ਸਟਰੈਸ, ਜ਼ਿੰਦਗੀ ਦੀਆਂ ਸਟਰਗਲ, ਜ਼ਿੰਦਗੀ ਦੇ ਐਵਰੀਡੇ ਜਿਹੜੇ ਆਪਾਂ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਦਿਖਦੀਆਂ ਨਹੀਂ ਹੈਗੀਆਂ। ਜੇ ਆਪਾਂ ਇੱਕ ਪੇਪਰ ਦੀ ਗੱਲ ਕਰੀਏ ਨਾ, ਜਿਹੜਾ ਪੇਪਰ ਐਗਜ਼ਾਮ ਹੁੰਦਾ ਆ ਸਕੂਲ ਦੇ ਵਿੱਚ, ਕਲਾਸ ਦੇ ਵਿੱਚ, ਜਾਂ ਜਿੱਦਾਂ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਉਹ IPS ਦੇ ਹੁੰਦੇ ਆ ਐਗਜ਼ਾਮ ਹੁੰਦੇ ਆ, ਜਾਂ ਹੋਰ ਸਰਕਾਰੀ ਨੌਕਰੀਆਂ ਦੇ ਐਗਜ਼ਾਮ ਨਿਕਲਦੇ ਆ, ਪੁਲਿਸ ਦੇ ਨਿਕਲਦੇ ਆ, ਅਤੇ ਉਹਦੇ ਵਿੱਚੋਂ ਨਿਕਲ ਕੇ ਤੁਸੀਂ ਫਿਰ ਟੈਸਟ ਦਿੰਦੇ ਹੋ, ਤਿਆਰੀ ਕਰਦੇ ਹੋ ਉਹਦੀ। ਹੁਣ ਜੇ ਆਪਾਂ ਇੱਕ ਕਲਾਸ ਦੇ ਟੈਸਟ ਦੀ ਗੱਲ ਕਰੀਏ, ਉਹਦੇ ਵਿੱਚ ਤੁਸੀਂ ਸਾਰਾ ਸਾਲ ਸਬਜੈਕਟ ਨੂੰ ਪੜ੍ਹਦੇ ਹੋ, ਸਬਜੈਕਟ ਨੂੰ ਪੜ੍ਹ ਕੇ then you go and sit in a test, in exam। ਹੁਣ ਜਦੋਂ ਉਹਦੇ ਵਿੱਚ ਬਹਿੰਦੇ ਹੋ, ਉਦੋਂ ਤੁਹਾਡੇ ਉਹ ਸਾਲ ਦਾ ਲੇਖਾ ਜੋਖਾ ਤੁਹਾਡੇ ਵਿੱਚ, ਉਹਦੇ ਵਿੱਚ ਨਤੀਜਾ ਨਿਕਲਦਾ ਹੈ ਕਿ either you have done really well or either you didn't do anything। So ਮੈਨੂੰ ਲੱਗਦਾ ਮੈਨੂੰ ਚਾਹ ਨਾ ਰੱਖਣੀ ਪੈਣੀ, ਕਿਉਂਕਿ ਬੋਲਦਾ ਮੈਂ ਜ਼ਿਆਦਾ ਹਾਂ, ਅਤੇ ਚਾਹ ਮੇਰੇ ਕੋਲ ਪੀਤੀ ਨਹੀਂ ਜਾਣੀ ਇੱਦਾਂ, ਕਿਉਂ ਇਕੱਲਾ ਆ ਨਾ ਫਿਰ। ਅਤੇ ਹੁਣ ਜਦੋਂ ਮੈਂ ਗੱਲ ਕੀਤੀ ਕਿ ਉਹਦੀ ਟੈਸਟ ਦੀ ਜਿਹੜਾ ਇੱਕ ਤੁਸੀਂ ਸਾਲ ਰੀਡ ਕਰਦੇ ਹੋ, ਸਟੱਡੀ ਕਰਦੇ ਹੋ, ਉਹ ਫਿਰ ਤੁਸੀਂ ਜਾ ਕੇ ਐਗਜ਼ਾਮ 'ਚ ਬਹਿੰਦੇ ਹੋ, ਉਹਦੇ ਵਿੱਚ ਈਦਰ ਯੂ ਫੇਲ ਔਰ ਯੂ ਪਾਸ ਔਰ ਯੂ ਡੂ ਰੀਅਲੀ ਆਲਰਾਈਟ, ਓਕੇ, ਯੂ ਨੋ ਕਿ ਹਾਂ ਚੱਲ ਪਾਸਿੰਗ ਮਾਰਕਸ ਲੈ ਕੇ ਚੱਲ ਨਿਕਲ ਗਿਆ। ਹੁਣ ਇੱਕ ਜ਼ਿੰਦਗੀ ਦੇ ਜਿਹੜੇ ਰੋਜ਼ ਦੇ ਝਮੇਲੇ ਨੇ, ਜ਼ਿੰਦਗੀ ਦੇ ਜਿਹੜੇ ਰੋਜ਼ ਸਾਨੂੰ ਨਿੱਕੇ ਨਿੱਕੇ ਟੈਸਟ ਸਾਡੇ ਨਿਕਲਦੇ ਆ, ਜਿਹਨੇ ਸਾਨੂੰ ਕਈ ਵਾਰ ਅਸੀਂ, ਹੁਣ ਜਿੱਦਾਂ ਮੇਰੇ ਲਈ ਆਈ ਐਮ ਸਿਟਿੰਗ ਹੇਅਰ
And this is what I think, this is the test for me. I have been doing podcasts from the last 3 years now, yeah. ਪਰ ਹੁਣ ਆ ਕੇ ਕਿ ਮੈਂ ਇੱਥੇ ਬਹਿ ਕੇ ਇਹ ਕੈਮਰੇ ਨੂੰ ਮੈਂ ਹੋਲਡ ਕਰ ਸਕਦਾ ਹਾਂ, that do I have those kind of skills that I can sit here and talk for the next 45 minutes? That is what my test is. And not just that ਇਹ ਤਾਂ ਗੱਲ ਉੱਥੇ ਆ ਗਈ ਨਾ ਕਿ ਹਾਂ ਐਗਜ਼ਾਮ 'ਚ ਬਹਿ ਗਏ ਤੇ ਠੀਕ ਹੈ ਨਾ, getting accepted by the camera, that's number one. Because camera doesn't love you, you are gone, you are done and dusted. ਇਹਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਕਿੰਨਾ ਕੈਮਰੇ ਨੂੰ ਪਿਆਰ ਕਰਦੇ ਹੋ, ਇਹਦੇ ਵਿੱਚ ਇਹ ਹੁੰਦਾ ਕਿ ਕੈਮਰਾ ਤੁਹਾਨੂੰ ਕਿੰਨਾ ਪਿਆਰ ਕਰਦਾ ਹੈ। ਹੁਣ ਜੇ ਸੋਚੀ ਜਾਵੇ ਬਾਕੀ ਗੱਲ, ਹੁਣ ਗੱਲ ਇੱਦਾਂ ਆਉਂਦੀ ਹੈ ਕਿ ਜੇ ਆਪਾਂ ਇਸ ਚੀਜ਼ ਨੂੰ ਮੈਂ ਹੁਣ ਕਰਨ ਲੱਗ ਗਿਆ, ਹੁਣ ਮੈਂ ਕਹਾਂ ਦਿਸ ਇਜ਼ ਵਾਟ ਆਈ ਵਾਂਟ ਟੂ ਡੂ, ਯਾ ਹੁਣ ਜਦੋਂ ਮੈਂ ਇਹ ਕਰਨ ਲੱਗਾ ਤਾਂ ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ I should be ready for this. Like last night when I was thinking about it, I slept only for 4 hours. Not that it was too much for me to do, but it was more on the scale of that, am I prepared enough to do this? ਜ਼ਿੰਦਗੀ ਦੇ ਵਿੱਚ ਕਈ ਹੋਰ ਚੀਜ਼ਾਂ ਆਉਂਦੀਆਂ, ਤਾਂ ਮੈਂ ਆਪਣੀ ਐਗਜ਼ਾਮਪਲ ਦੇ ਰਿਹਾ। ਹੁਣ ਤੁਸੀਂ ਦੇਖੋ ਕਿ ਤੁਹਾਡੇ ਬੱਚੇ ਆ ਜਾਂ ਤੁਹਾਡਾ ਪਰਿਵਾਰ ਆ, ਪਰਿਵਾਰ ਦੇ ਵਿੱਚ ਕੋਈ ਨਿੱਕੀ ਮੋਟੀ ਗੱਲ ਹੋਈ, ਉਹਦਾ ਝਗੜਾ ਇੰਨਾ ਵੱਧ ਗਿਆ ਕਿ ਤੁਸੀਂ ਅਲੱਗ ਹੋ ਗਏ। ਉਹ ਤੁਹਾਡਾ ਕੀ ਸੀਗਾ, ਉਹ ਇਟ ਵਾਜ਼ ਲਾਈਕ ਯੂ ਵਰਕਡ ਫॉर द ਲਾਸਟ 5 years to stay in that marriage, but that little test that you failed miserably just because you couldn't control your emotions, ਉਹ ਉੱਥੇ ਆਪਾਂ ਫੇਲ ਹੋ ਗਏ। ਜੇ ਉਹਦੇ ਵਿੱਚ ਉਹ 5 ਸਾਲ ਦੇ ਜਿਹੜੀ ਸਿੱਖਿਆ ਸੀਗੀ ਕਿ ਹਾਂ ਰਿਲੇਸ਼ਨਸ਼ਿਪ ਇੱਦਾਂ ਰਨ ਕਰਨਾ ਜਾਂ ਰਿਲੇਸ਼ਨਸ਼ਿਪ ਇੱਦਾਂ ਵਿੱਚ ਰਹਿਣਾ, ਪਿਆਰ ਹੈ, ਇੱਜ਼ਤ ਆ, ਉਹ ਚੀਜ਼ਾਂ ਦੇ ਉੱਪਰ ਕੰਮ ਕਰਕੇ ਉਹ ਇਮੋਸ਼ਨਸ 'ਤੇ ਕੰਟਰੋਲ ਕੀਤਾ ਹੁੰਦਾ ਤਾਂ ਸ਼ਾਇਦ ਐਡੀ ਗੱਲ ਨਾ ਵੱਧਦੀ, ਦੈਨ ਯੂ ਵੁੱਡ ਹੈਵ ਪਾਸ ਦੈਟ ਲਿਟਲ ਹਰਡਲ। ਬਟ ਹੁਣ ਉਹ ਆਪਾਂ ਨੂੰ ਪਤਾ ਨਹੀਂ ਹੈਗੀ ਇਹ ਕਿੱਦਾਂ ਹਰਡਲ ਪਾਸ ਕਰਨੀ ਆ, ਉਹ ਫਿਰ ਆਪਾਂ ਵੀਰ ਜੀ ਉਰੀ ਫੇਲ ਹੋ ਜਾਂਦੇ ਹਾਂ। ਹੁਣ ਜਿੱਦਾਂ ਮੈਂ ਇਹ ਗੱਲ ਕੀਤੀ ਕਿ when I was sitting and I was writing my stuff, right, and I was putting my thoughts into it, ਮੈਂ ਸੋਚਦਾ ਸੀਗਾ ਕਿ ਇੱਕ ਜਦੋਂ ਤੁਸੀਂ ਇੱਕ ਐਗਜ਼ਾਮ ਦਿੰਦੇ ਹੋ ਜਾ ਕੇ, ਐਗਜ਼ਾਮ ਦੇ ਵਿੱਚ ਇੱਕ ਰਿਵਾਰਡ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ। ਐਗਜ਼ਾਮ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਹੈ ਕਿ ਇਸ ਐਜੂਕੇਸ਼ਨ ਪਰਪਸ ਐਂਡ ਦੈਨ ਯੂ ਆਰ ਗੋਇੰਗ ਦੇਅਰ ਫॉर ਯੂਰ ਕੈਰੀਅਰ, ਫॉर ਯੂਰ ਇੰਪਲੋਇਮੈਂਟ। ਇੱਕ ਜਿਹੜਾ ਲਾਈਫ ਦੇ ਵਿੱਚ ਜਿਹੜਾ ਤੁਸੀਂ ਇੱਕ ਐਗਜ਼ਾਮ ਦਿੰਦੇ ਹੋ, ਉਹਦੀ ਕੀ ਹੈ, ਉਹਦੀ ਹੈਗੀ ਆ ਪਰਸਨਲ ਗਰੋਥ। ਉਹਦੀ ਕੀ ਹੈ, ਉਹਦੀ ਗਰੋਥ, ਉਹਦੀ ਪਰਸਨਲ ਗਰੋਥ ਆ। ਉਹਦੇ ਵਿੱਚ ਈਦਰ ਯੂ ਵਿਲ ਡੂ really well and you grow out of your shell and you become a very different person, and that could be just like ਕਿ ਹਾਂ ਇੱਥੋਂ ਮੈਂ ਕੀਤਾ ਸੀਗਾ, like I say ਕਿ last 3 years when I started doing this and from there onwards to now there has been lot of changes, and I personally admire those changes in myself because that's what the personal growth is. ਹੁਣ ਜੇ ਰੀਅਲ ਲਾਈਫ ਦੇ ਵਿੱਚ ਗੱਲ ਕਰੀਏ ਅਤੇ ਇਹਦੇ ਵਿੱਚ ਸਾਨੂੰ ਇਹ ਜਿਹੜੇ ਟੈਸਟ ਹੁੰਦੇ ਆ, ਇਹ ਸਾਡੀ ਗਰੋਥ ਨੂੰ ਵਧਾਉਂਦੇ ਆ, ਇਹ ਸਾਡੀ ਗਰੋਥ ਨੂੰ ਇੱਕ ਲੈਵਲ ਅਪ ਕਰਦੇ ਆ। ਜੇ ਸਾਡੀ ਗਰੋਥ ਨਹੀਂ ਹੋਊਗੀ ਤਾਂ ਵੀ ਵਿਲ ਸਟੇ ਦੇਅਰ ਔਨ ਦੈਟ ਲੈਵਲ ਫੋਰ ਐਵਰ। ਇਹ ਜਿਹੜਾ ਟੈਸਟ ਨੇ ਇਹਦੇ ਵਿੱਚੋਂ ਚੀਜ਼ਾਂ ਇਹੀ ਨਿਕਲਦੀਆਂ ਹੁੰਦੀਆਂ ਕਿ ਹਾਂ ਬੰਦਾ ਕਿੱਦਾਂ ਦਾ ਨਿਕਲ ਕੇ ਬਾਹਰ ਆਉਂਦਾ ਆ। ਕਹਿਣ ਨੂੰ ਤਾਂ ਆਪਾਂ ਇਹ ਗੱਲਾਂ ਬੜੇ ਕਹਿ ਸਕਦੇ ਹਾਂ ਕਿ ਜੀ ਹਾਂ ਮੈਂ ਜ਼ਿੰਦਗੀ ਦੇ ਵਿੱਚ ਮੈਂ ਬਹੁਤ ਕੁਛ ਵੇਖਿਆ ਆ ਅਤੇ ਮੈਂ ਇੱਦਾਂ ਕੀਤਾ ਆ, ਪਰ ਜਦੋਂ ਅਸਲ ਦੇ ਵਿੱਚ ਕੋਈ ਟੈਸਟ ਆਉਂਦਾ ਹੈ, ਕੋਈ ਇੱਦਾਂ ਦੀ ਹਰਡਲ ਆਉਂਦੀ ਹੈ ਨਾ, ਜੇ ਹੁਣ ਮੇਰੇ ਲਾਈਫ ਦੇ ਵਿੱਚ ਕੋਈ ਹਰਡਲ ਆਈ, ਜਿੱਦਾਂ ਮੈਂ ਆਹ ਤਾਂ ਹਰਡਲ ਵੀ ਨਹੀਂ ਹੈਗੀ, ਇਹ ਤਾਂ ਇਟ ਇਜ਼ ਮੱਚ ਪਲੈਨਡ, ਔਰਗਨਾਈਜ਼ਡ, ਕਿ ਹਾਂ ਠੀਕ ਆ ਕਿ ਇੱਦਾਂ ਕਰ ਲਓ, ਆਪਾਂ ਪੋਡਕਾਸਟ ਇੱਧਰ ਲੈ ਜਾਓ। ਪਰ ਜੇ ਕੋਈ ਹਰਡਲ ਆਈ ਤਾਂ ਮੈਂ ਕਿਹਾ ਯਾਰ either I'm going to cry about it, either I want to do something about it, or I would rather do. ਹੁਣ ਜਦੋਂ ਆਪਾਂ ਇਹ ਐਗਜ਼ਾਮ ਦਿੰਦੇ ਹਾਂ, ਆਪਾਂ ਟੈਸਟ ਨਿਕਲਦੇ ਹਾਂ, ਆਪਾਂ ਜ਼ਿੰਦਗੀ ਦੇ ਵਿੱਚੋਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਦੇ ਹਾਂ, ਹੈ ਨਾ, ਅਤੇ ਉਹਦੇ ਫਾਇਦੇ ਕੀ ਹੁੰਦੇ ਆ। ਜਿੱਦਾਂ ਕਿ ਜਦੋਂ ਆਪਾਂ ਇੱਕ ਟੈਸਟ ਦੇ ਵਿੱਚ ਬਹਿੰਦੇ ਹਾਂ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਹੈ ਕਿ ਤੁਹਾਨੂੰ ਤੁਹਾਡੀ ਸਟਰੈਂਥਾਂ ਦਾ ਪਤਾ ਲੱਗਦਾ ਆ, ਤੁਹਾਨੂੰ ਤੁਹਾਡੀ ਵੀਕਨੈਸਿਸ ਦਾ ਪਤਾ ਲੱਗਦਾ ਹੈ, ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਮੈਂ ਪੜ੍ਹਿਆ ਨਹੀਂ ਹੈਗਾ ਪਿਛਲੇ ਸਾਲ, ਮੈਂ 2 ਮਹੀਨੇ ਕੁਛ ਕੀਤਾ ਨਹੀਂ ਹੈਗਾ,
ਉੱਥੇ ਆ ਕੇ ਫਿਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ ਆ ਹਾਊ ਟੂ ਮੈਨੇਜ ਯੋਰ ਟਾਈਮ। ਫਿਰ ਉਹ ਐਗਜ਼ਾਮ 'ਚ ਬਹਿ ਕੇ ਜਦੋਂ ਬੰਦਾ ਸੋਚਦਾ ਆ ਕਿ ਫਿਰ ਕਹਿੰਦਾ ਯਾਰ ਆਮ ਸਟਕ। ਜੇ ਹੁਣ ਆਪਾਂ ਗੱਲ ਕਰੀਏ ਲਾਈਫ ਦੀ, ਲਾਈਫ ਦੇ ਵਿੱਚ ਇਹਦੇ ਕੀ ਬੈਨੀਫਿਟ ਆ? ਜਦੋਂ ਕੋਈ ਤੁਹਾਡੇ ਕੋਲ ਇੱਦਾਂ ਦਾ ਕੋਈ ਸਿਚੁਏਸ਼ਨ ਆਉਂਦੀ ਹੈ ਜਿਹਦੇ ਵਿੱਚ ਤੁਹਾਨੂੰ ਨਿਕਲਣਾ ਪੈਂਦਾ ਆ, ਉਹਦੇ ਵਿੱਚ ਕੀ ਕੁਛ ਹੁੰਦਾ ਹੈ? Exactly the same thing, right? When I am comparing a life with an exam, life's hurdle with exams or with the test, that is what I'm trying to say, that I'm trying to relate that little thing ਕਿ ਹਾਂ ਕਿ ਜੇ ਟੈਸਟ ਨੇ ਅਤੇ ਇੱਧਰ ਵੀ ਟੈਸਟ ਹੈਗੇ ਨੇ, ਪਰ ਇਹਦੇ ਵਿੱਚੋਂ ਵੀ ਆਪਾਂ ਉਹੀ ਸਕਿੱਲ, ਉਹ ਜਿਹੜੇ ਆਪਾਂ ਕਲਾਸ ਦੇ ਐਗਜ਼ਾਮ 'ਚ ਬਹਿ ਕੇ ਕੀਤੇ ਸੀ, ਉਹੀ ਆਪਾਂ ਇਹਦੇ ਵਿੱਚ ਕਰਕੇ ਅਤੇ ਆਪਾਂ ਅੱਗੇ ਨਿਕਲ ਸਕਦੇ ਹਾਂ। ਬੈਨੀਫਿਟ ਤਾਂ ਜੇ ਉਹ ਐਗਜ਼ਾਮ 'ਚ ਬਹਿਣ ਨਾਲ ਸਾਨੂੰ ਸਾਡੀ ਗਰੋਥ ਦਾ ਪਤਾ ਲੱਗਦਾ ਹੈ, ਸਾਨੂੰ ਸਾਡੇ ਸਟਰੈਂਥ ਦਾ ਪਤਾ ਲੱਗਦਾ ਹੈ। ਜੇ ਇਹਨਾਂ ਲਾਈਫ ਦੀ ਹਡਲਸ ਵਿੱਚੋਂ ਨਿਕਲਾਂਗੇ ਤਾਂ ਆਮ ਪ੍ਰੀਟੀ ਸ਼ੋਰ ਦੈਟ ਯੂ ਵਿਲ ਗੈਟ ਟੂ ਨੋ ਦੈਟ ਓ ਵੈਲ ਦਿਸ ਇਜ਼ ਮਾਈ ਵੀਕਨੈਸ, ਇਫ ਆਈ ਡੋਂਟ ਡੂ ਵੈਲ ਇਨ ਦਿਸ ਪੋਡਕਾਸਟ ਨਾਓ, ਦਿਸ ਇਜ਼ ਮਾਈ ਵੀਕਨੈਸ ਵੇਅਰ ਆਈ ਕੈਨ ਫਿਕਸ ਮਾਈ ਸੈਲਫ। ਫਿਰ ਜਦੋਂ ਇਹਨਾਂ ਚੀਜ਼ਾਂ ਦੇ ਵਿੱਚੋਂ ਆਪਾਂ ਨਿਕਲਦੇ ਹਾਂ, ਫਿਰ ਐਕਚੁਅਲੀ ਪਤਾ ਲੱਗਦਾ ਆ ਕਿ ਯਾਰ ਰਾਈਟ, ਆਹ ਮੇਰੀ ਵੀਕਨੈਸ ਆ, ਆਹ ਮੇਰੀ ਸਟਰੈਂਥ ਆ, ਇੱਥੇ ਮੈਨੂੰ ਕੰਮ ਕਰਨਾ ਚਾਹੀਦਾ ਆ, ਇੱਥੇ ਮੈਂ ਐ ਨੂੰ ਜਾ ਸਕਦਾ, ਇੱਥੇ ਮੈਂ ਐ ਨੂੰ ਜਾ ਸਕਦਾ। ਆਹ ਗੱਲ ਹੁੰਦੀ ਹੈ। ਥੋੜ੍ਹੀ ਜਿਹੀ ਟੀ ਫਿਰ ਪੀ ਲਈਏ, ਕਿਉਂਕਿ ਨਾ ਜੇ ਆਪਾਂ ਨੋਰਮਲ ਦੀ ਆਪਾਂ ਗੱਲ ਕਰੀਏ ਕਿ ਜਦੋਂ ਵੀ ਆਪਾਂ ਕੋਈ ਟੈਸਟ ਜਾਂ ਪੇਪਰ ਦਿੰਦੇ ਹਾਂ ਜ਼ਿੰਦਗੀ ਦੇ ਜਾਂ ਕਲਾਸ ਦੇ ਵਿੱਚ, ਅਤੇ ਦੇਰ ਇਜ਼ ਆਲਵੇਜ਼ ਲਾਈਕ ਕਿ ਜਾਂ ਤਾਂ ਆਪਾਂ ਪਾਸ ਹੋਵਾਂਗੇ ਅਤੇ ਜਾਂ ਆਪਾਂ ਫੇਲ ਹੋਵਾਂਗੇ, ਅਤੇ ਜਾਂ ਅਸੀਂ ਸਟਰੈਸ 'ਚ ਹੋਵਾਂਗੇ, ਜਾਂ ਸਾਡੀ ਐਨਜ਼ਾਇਟੀ ਵਧੂਗੀ। ਹੁਣ ਜਿੱਦਾਂ ਮੈਂ ਗੱਲ ਕਰਦਾ ਸੀ ਕਿ ਰਾਤ ਜਦੋਂ ਮੈਂ ਇਹ ਗੱਲਾਂ ਬਾਰੇ ਸੋਚ ਰਿਹਾ ਸੀਗਾ, ਤਾਂ ਮੈਨੂੰ ਪਤਾ ਹੈ ਕਿ ਮੈਂ ਕਿਹੜੇ ਲੈਵਲ ਦੇ ਵਿੱਚੋਂ ਅਤੇ ਕੀ ਸੋਚ ਕੇ ਅਤੇ ਮੈਂ ਲਾਈਕ ਆਈ ਸੈਡ ਇਟਸ ਨੋਟ ਅ ਬਿਗ ਆਫ ਅ ਡੀਲ, ਬਟ ਵੈਨ ਯੂ ਹੈਵ ਟੂ ਡਿਸਾਈਡ ਸਮਥਿੰਗ, then you have to be 100% sure, and then there are so many people out there who are there to judge you or who are there to pass comments, then you get extra cautious। ਥੋੜ੍ਹਾ ਜਿਹਾ ਹੋਰ ਕੀ ਕਹਿੰਦੇ ਆ, ਥੋੜ੍ਹਾ ਹੋਰ ਬੰਦਾ ਉੱਦਾਂ ਦਾ ਹੋ ਜਾਂਦਾ ਕਿ ਯਾਰ ਇਹ ਕੁਛ ਕਹਿ ਨਾ ਦੇਵੇ, ਇਹਨੇ ਕੁਛ ਕਹਿ ਤਾ ਤਾਂ ਮੇਰੇ ਐ ਹੋ ਜਾਊਗਾ, ਮੇਰਾ ਐ ਹੋ ਜਾਊਗਾ ਅਤੇ ਮੇਰਾ ਨਾ ਦਿਨ ਖਰਾਬ ਹੋ ਜਾਊਗਾ, which is totally normal because we are human beings, right? ਹੁਣ ਜੇ ਮੈਂ ਇਹਨੂੰ ਗੱਲ ਕਰਾਂ ਕਿ ਇੱਕ ਜ਼ਿੰਦਗੀ ਦਾ, ਹੁਣ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕੀਤੀ ਸੀਗੀ ਕਿ ਇੱਕ ਜ਼ਿੰਦਗੀ ਇਜ਼ ਅ ਜਰਨੀ ਐਂਡ ਡੈਥ ਇਜ਼ ਅ ਫਾਈਨਲ ਡੈਸਟੀਨੇਸ਼ਨ, ਰਾਈਟ? ਹੁਣ ਮੈਂ ਇਹਨੂੰ ਜੇ ਕਹਾਂ ਕਿ ਲੈਟਸ ਸੇ ਜ਼ਿੰਦਗੀ ਇਜ਼ ਦੈਟ ਟਾਈਮ when you have been preparing for the 1 year, for the whole year, for the final exams, and the final exam is your death. Okay, let's say the death is your final exam, and after that either you're gonna pass, either you're gonna fail. But how would you know that you have failed or you have passed? That is what your spirit will get to know. ਹੁਣ ਜੇ ਸਪਿਰਿਟ ਨੇ ਪਿਛਲੇ ਸਾਰੀ ਜ਼ਿੰਦਗੀ ਦੇ ਵਿੱਚ ਚੰਗਾ ਕੰਮ ਕੀਤਾ ਹੋਊਗਾ, then there gonna be a good journey ahead, ਜੋ ਵੀ ਉਹਦਾ ਹੋਊਗਾ ਸਪਿਰਿਟ ਨਾਲ, ਜਿੱਦਾਂ ਵੀ ਉਹ ਉੱਪਰ ਵਾਲਾ ਕਰਨਾ ਚਾਹੂਗਾ, ਜਿੱਦਾਂ ਵੀ ਹਿਸਾਬ ਕਿਤਾਬ ਕਰਨਾ ਉਹਨੇ, ਉਹ ਜਿਹੜਾ ਵੱਡਾ ਉੱਪਰ ਬਾਣੀਆਂ ਬੈਠਾ ਹੈ ਆਪਣਾ, ਅਤੇ ਉਹਨਾਂ ਨੇ ਕਰਨਾ। ਅਤੇ ਜੇ ਹੁਣ ਮੈਂ ਕਹਾਂ ਕਿ ਉਹ ਫੇਲ ਹੋ ਗਿਆ ਤਾਂ ਦੈਨ ਇਟਸ ਗੋਨਾ ਬੀ ਰੀਅਲੀ ਬੈਡ ਐਜ਼ ਵੈਲ। ਹੁਣ ਕੀ ਪਤਾ ਉਹਨੂੰ ਚੱਕ ਕੇ ਫਿਰ ਵਾਪਸ ਕਿਸੇ ਪਾਸੇ ਹੋਰ ਸਿੱਟ ਦੇ ਅਤੇ ਕਿਸੇ ਪਾਸੇ ਨਾ ਸੁੱਟੇ। ਅਤੇ ਇਹ ਗੱਲ ਆ ਕਿ ਜੇ ਆਪਾਂ ਇਹਨੂੰ ਕੰਪੇਅਰ ਕਰੀਏ ਨਾ ਟੈਸਟ ਨੂੰ, ਤਾਂ ਆਪਾਂ ਕਿਸੇ ਨਾਲ ਵੀ ਕੰਪੇਅਰ ਕਰ ਸਕਦੇ ਹਾਂ। ਵੀ ਹੈਵ ਬਿਨ, ਦੈਟ ਇਜ਼ ਵਾਈ ਆਈ ਥਿੰਕ ਲੈਟਸ ਥਿੰਕ ਅਬਾਊਟ ਦਿਸ, ਕਿ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਮਾਂ ਪਿਓ ਨੇ ਤਾਂ ਇਹ ਚੀਜ਼ਾਂ ਲਈ ਸਾਨੂੰ ਪ੍ਰਪੇਅਰ ਕਰਤਾ ਸੀਗਾ। ਸਾਡੇ ਮਾਂ ਪਿਓ ਨੇ ਸਾਨੂੰ ਇਹ ਕਹਿਤਾ ਸੀਗਾ ਕਿ ਬਚੂਆ ਪੜ੍ਹ ਲੈ, ਨਹੀਂ ਤਾਂ ਧੱਕੇ ਖਾਏਗਾ, ਨਹੀਂ ਤਾਂ ਅੱਗੇ ਜਾ ਕੇ ਜ਼ਿੰਦਗੀ 'ਚ ਫੇਲ ਹੀ ਹੈ, ਜ਼ੀਰੋ ਹੀ ਹੈ। ਅਤੇ ਕਈਆਂ ਨਾਲ ਇੱਦਾਂ ਹੋਇਆ। ਇਹ ਤਾਂ ਚੱਲ ਸਾਡੇ ਵਰਗੇ ਮਾਤੜ ਆ ਗਏ ਬਾਹਰ ਬੂਰ, ਪਰ ਉੱਥੇ ਕੀ ਸੀਗਾ, ਜਿਹੜੇ ਨਹੀਂ ਪੜ੍ਹੇ ਅਤੇ ਜਿਹੜੇ ਨਹੀਂ ਪੜ੍ਹੇ ਉਹ ਵਿਚਾਰੇ ਕੀ ਕਰਦੇ, ਕੁਛ ਵੀ ਨਹੀਂ ਕਰਦੇ। ਬਟ ਦੈਟ ਇਜ਼ ਵੇਅਰ ਇੱਕ ਸਕੂਲ ਦਾ ਟੈਸਟ ਸਾਨੂੰ ਜ਼ਿੰਦਗੀ ਦੇ ਨਿੱਕੇ ਇਸ਼ੂਜ਼, ਨਿੱਕੀਆਂ ਪ੍ਰੋਬਲਮਸ ਦੇ ਵਿੱਚੋਂ ਕੱਢ ਸਕਦਾ ਹੈ। ਜੇ ਅਸੀਂ ਉਹੀ ਚੀਜ਼ਾਂ ਕਰੀਏ ਜਿਹੜੀ ਅਸੀਂ ਉਹ ਐਗਜ਼ਾਮ ਦੇ ਵੇਲੇ ਕਰਦੇ ਸੀਗੇ,
ਜਿਹੜੇ ਉਹ ਇਹ ਟੈਸਟਾਂ ਦੇ ਵੇਲੇ ਕਰਦੇ ਸੀਗੇ। ਹੁਣ ਇਹ ਨਾ ਕਹਿ ਦਿਓ ਕਿ ਨਕਲ ਮਾਰਦੇ ਸੀਗੇ, ਅਸੀਂ ਕਿਹੜਾ ਪੜ੍ਹਦੇ ਸੀਗੇ। ਉਹ ਇੱਕ ਨਾ ਯਾਰ ਕਹਿੰਦਾ ਇੱਕ ਯਾਰ ਨੂੰ, ਕਹਿੰਦਾ ਗੱਲ ਸੁਣ ਯਾਰ, ਕਹਿੰਦਾ ਕੋਈ ਪੇਪਰ ਪੂਪਰ ਤਾਂ ਮੈਨੂੰ ਆਉਂਦਾ ਨਹੀਂ ਕੱਲ੍ਹ ਦਾ, ਸਾਲਾ ਸਿਆਪਾ ਕੱਲ੍ਹ ਦਾ, ਅਤੇ ਮੈਨੂੰ ਤੂੰ ਦੱਸ ਅਤੇ ਕੋਈ ਚੀਟਿੰਗ ਚੂਟਿੰਗ ਕਰਵਾ ਦੇਂਗਾ। ਉਹ ਕਹਿੰਦਾ ਮੈਂ ਤਾਂ ਆਪ ਮਾਤੜ ਹਾਂ, ਮੇਰੇ ਵਰਗਾ ਕੋਈ ਸੀਗਾ। ਕਹਿੰਦਾ ਮੈਂ ਤਾਂ ਆਪ ਮਾਤੜ ਹਾਂ। ਅਤੇ ਕਹਿੰਦਾ ਫਿਰ ਕੋਈ ਯਾਰ ਕੋਈ ਦੱਸ ਦੇ, ਕੋਈ ਪਰਚੀ ਬਣਾਉਣ ਦਾ ਤਰੀਕਾ ਦੱਸ ਦੇ, ਕੋਈ ਕੋਡ ਦੱਸ ਦੇ, ਕੋਈ ਕੁਛ ਦੱਸ ਦੇ। ਮਾਤੜ ਕਹਿੰਦਾ ਗੱਲ ਸੁਣ, ਆਪਣੀ ਨਾ ਮੈਨੂੰ ਐਕਸ ਦਾ ਨੰਬਰ ਦੇ। ਕਹਿੰਦਾ ਐਕਸ ਦਾ ਕੀ ਨੰਬਰ? ਕਹਿੰਦਾ ਉਹਨੂੰ ਤਾਂ ਸਾਰੇ ਚੀਟਿੰਗ ਕੋਡਸ ਪਤਾ ਹੈ। ਹੁਣ ਜਿਹੜੇ ਸਮਝਣ ਵਾਲੇ ਉਹ ਸਮਝ ਆਉਂਦੇ ਕਿ ਉਹ ਭਾਈ ਜਿਹਨੇ ਚੀਟਿੰਗ ਕੀਤੀ ਹੁੰਦੀ ਆ ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੁੰਦਾ ਹੈ। ਉਹ ਪਰ ਕਈ ਉਹ ਗੱਲ ਇੱਦਾਂ ਕਿ ਜਿਨ੍ਹਾਂ ਨੇ ਚੀਟਿੰਗ ਕਹਿੰਦੇ ਨਕਲ ਵੀ ਅਕਲ ਨਾਲ ਹੀ ਵੱਜਦੀ ਹੁੰਦੀ ਹੈ। ਕਹਿਣ ਨੂੰ ਤਾਂ ਆਪਾਂ ਜੋ ਮਰਜ਼ੀ ਕਹਿ ਦਈਏ, ਪਰ ਨਹੀਂ, ਇਹਦੇ 'ਤੇ ਵੀ ਮੈਂ ਚੀਟਿੰਗ 'ਤੇ ਵੀ ਆਉਣਾ। ਚੀਟਿੰਗ ਇਜ਼ ਨੋਟ, ਇਟ ਵੁੱਡ ਨੋਟ ਵਰਕ ਇਨ ਰੀਅਲ ਲਾਈਫ, ਮੇ ਬੀ ਇਟ ਵੁੱਡ ਵਰਕ ਇਨ ਐਗਜ਼ਾਮ। ਉਹ ਕਹਿੰਦੇ ਨੇ ਐਗਜ਼ਾਮ ਜਦੋਂ ਇੱਥੇ ਤਾਂ ਪਾਸ ਹੋ ਜਾਏਗਾ, ਜਦੋਂ ਅੱਗੇ ਇੰਟਰਵਿਊ 'ਤੇ ਜਾਏਗਾ ਉੱਥੇ ਕੀ ਕਰੇਗਾ? ਉੱਥੇ ਕਿਹਨੇ ਨਕਲ ਕਰਾਉਣੀ ਹੈ? ਦੈਟ ਇਜ਼ ਵਟ ਆਈ ਵਾਜ਼ ਗੋਇੰ ਟੂ ਰਿਲੇਟ ਟੂ। ਆਈ ਹੋਪ ਇਹਦੀ ਵਿੱਚ ਜ਼ਿਆਦਾ ਸੁੜ ਦੀ ਵਿੱਚ ਆਵਾਜ਼ ਨਾ ਆਉਂਦੀ ਹੋਵੇ। ਬਾਕੀ ਚਲੋ ਬਾਅਦ 'ਚੋਂ ਦੇਖ ਲਾਂਗੇ ਆਪਾਂ ਕੀ ਬਣਦਾ। ਹੁਣ ਜੇ ਆਪਾਂ ਗੱਲ ਕਰੀਏ ਕਿ ਇਹਦੇ ਵਿੱਚੋਂ ਆਪਾਂ ਕਿਹੜੀਆਂ ਇੱਦਾਂ ਦੀਆਂ ਚੀਜ਼ਾਂ ਲੈ ਕੇ, ਜਿਹੜੇ ਆਪਾਂ ਸਕੂਲ ਦੇ ਵਿੱਚ ਐਗਜ਼ਾਮ ਦਿੰਦੇ ਸੀਗੇ, ਉਹ ਸਕੂਲ ਦੇ ਐਗਜ਼ਾਮਾਂ ਨੂੰ ਆਪਾਂ ਕਿੱਦਾਂ, ਉਹਨਾਂ ਦੀ ਕਿਹੜੀਆਂ ਚੀਜ਼ਾਂ ਆਪਾਂ ਆਪਣੇ ਰੀਅਲ ਲਾਈਫ ਦੇ ਵਿੱਚ ਅਪਣਾ ਸਕਦੇ ਹਾਂ, ਉਹਨਾਂ ਨੂੰ ਆਪਾਂ ਅਪਣਾ ਕੇ ਉਹ ਚੀਜ਼ਾਂ ਦੇ ਵਿੱਚੋਂ, ਟਰਬਲਸ ਦੇ ਵਿੱਚੋਂ, ਸਿਚੁਏਸ਼ਨ ਦੇ ਵਿੱਚੋਂ ਨਿਕਲ ਸਕਦੇ ਹਾਂ। ਉਹ ਕਿਹੜੀਆਂ ਇੱਦਾਂ ਦੀਆਂ ਚੀਜ਼ਾਂ ਆ? ਇੱਕ ਤਾਂ ਪਹਿਲੀ ਤਾਂ ਗੱਲ ਇਹ ਕਿ ਬਾਬਾ ਜੀ ਜਦੋਂ ਪੇਪਰ ਦੇਈਦੇ ਹੈ ਨਾ, ਸਭ ਨੂੰ ਚੇਤਾ ਵਾਹਿਗੁਰੂ ਦਾ ਆਉਂਦਾ ਹੁੰਦਾ ਸੀ। ਕਹਿਣਾ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਲੈਣਾ, ਮੈਨੂੰ ਪਾਸ ਕਰਾ ਦੀ। ਇੱਦਾਂ ਹੀ ਇਹ ਰੀਅਲ ਲਾਈਫ ਦੇ ਵਿੱਚ ਕੰਸੈਪਟ ਵੀ ਚੱਲਦਾ ਹੈ। ਹੁਣ ਰੀਅਲ ਲਾਈਫ ਦੇ ਵਿੱਚ ਕੰਸੈਪਟ ਕੀ ਚੱਲਦਾ ਹੈ ਕਿ ਯੈਸ, ਯੂ ਹੈਵ ਟੂ ਰਿਮੈਂਬਰ ਗੋਡ, you have to remember the universe, that you are a part of this universe. Yes, you are asking for his forgiveness. Yes, you are asking for the Almighty to look after you. ਪਰ ਉਹ ਰੀਅਲ ਲਾਈਫ ਦੇ ਵਿੱਚ ਸੱਚ ਦਿਲੋਂ ਆ ਜਾਂਦਾ ਹੈ। ਉਹਦੇ ਵਿੱਚ ਫਿਰ ਗਰੀਡ ਨਹੀਂ ਹੁੰਦਾ। ਆਪਾਂ ਗਰੀਡੀ ਤਾਂ ਹੈਗੇ ਹਾਂ, ਹਿਊਮਨ ਆ ਵੈਰੀ ਗਰੀਡੀ। ਪਰ ਜੇ ਆਪਾਂ ਰੀਅਲ ਲਾਈਫ ਦੇ ਵਿੱਚ ਆਪਾਂ 3 ਘੰਟੇ 4 ਘੰਟੇ ਬਹਿ ਕੇ ਬਾਬੇ ਦਾ ਨਾਂ ਲਈਏ ਅਤੇ ਕਹੀਏ ਕਿ 3 ਘੰਟੇ 4 ਘੰਟੇ, ਚਲੋ ਕਹਿ ਤਾਂ ਜ਼ਿਆਦਾ ਹੈ, ਘੰਟਾ ਹੀ ਕਹਿ ਲਓ, ਚਲੋ ਅੱਧਾ ਘੰਟਾ ਕਹਿ ਲਓ, ਅੱਧਾ ਘੰਟਾ ਲਾ ਲਓ ਤੁਸੀਂ, ਅਤੇ ਅੱਧੇ ਘੰਟਾ ਲਾ ਕੇ ਜੇ ਅਸੀਂ ਸੱਚੇ ਦਿਲੋਂ ਰੱਬ ਨੂੰ ਯਾਦ ਕਰੀਏ ਅਤੇ ਆਈ ਥਿੰਕ ਦੇਅਰ ਆਰ ਮੈਨੀ ਥਿੰਗਸ ਦੈਟ ਵੀ ਕੈਨ ਫਿਕਸ ਇਟ। ਉਹਦੇ ਨਾਲ ਕੀ ਹੁੰਦਾ, ਉਹ ਬਾਬੇ ਨੇ ਥੱਲੇ ਆ ਕੇ ਕੁਛ ਨਹੀਂ ਕਰਨਾ ਹੈਗਾ। ਯੂ ਵਿਲ ਬੀ ਐਟ ਪੀਸ, ਕਿਉਂਕਿ ਤੁਸੀਂ ਰੱਬ ਨੂੰ ਚੇਤੇ ਕਰਦੇ ਪਏ ਹੋ। ਯੂ ਆਰ ਵੈਰੀ ਕਾਮ ਇਨਸਾਈਡ। ਹੁਣ ਮੈਨੂੰ ਪਤਾ ਆ, ਮੈਂ ਨਾ ਇਹ ਮੈਂ ਗੱਲ ਕੋਈ ਤਾਂ ਨਹੀਂ ਮੈਂ ਕਹਿੰਦਾ ਕਿ ਕੋਈ ਫੋੜਿਆ, but I have been really working hard on that aspect of my life. I remember God. ਸਵੇਰੇ ਉੱਠਾਂ, ਸ਼ਾਮ ਨੂੰ ਜਦੋਂ ਮੇਰਾ ਟਾਈਮ ਲੱਗਦਾ ਆ, I do that. You know why? Because I think, it's enough. I have lived my life last many years the way I wanted to do it, I should now sit down and do what my parents been telling me. Or where I can't do exactly what they are telling me, but I can at least try to do half of it, to at least get somewhere. ਮੇਰਾ ਫੋਕਸ ਹੁਣ ਉਸ ਚੀਜ਼ 'ਤੇ ਹੈ। ਮੈਂ ਚਾਹੁੰਦਾ ਹਾਂ ਕਿ ਜੇ ਰੱਬ ਨੂੰ ਮੈਂ ਇਸ ਕਰਕੇ ਚੇਤੇ ਨਹੀਂ ਕਰਦਾ ਹੈਗਾ ਕਿ ਰੱਬਾ ਆ ਕੇ ਮੈਨੂੰ ਆ ਸਟਰਗਲ ਇੱਥੋਂ ਕੱਢ ਦੇ। ਮੈਂ ਅੱਜ ਤੱਕ ਪਿਛਲੇ ਮੇਰੇ 1.5-2 ਸਾਲਾਂ ਦੇ ਵਿੱਚ ਮੈਂ ਰੱਬ ਅੱਗੇ ਨਹੀਂ ਹੱਥ ਅੜਾਏ। ਮੈਂ ਕਿਹਾ ਨਾ, ਮੇਰੀ ਮਾਂ ਪਾਠ ਜ਼ਰੂਰ ਕਰਦੀ ਹੈ, ਮਾਂ ਮੇਰੀ ਲਵ ਯੂ ਨੂੰ ਬੇਬੇ ਨੂੰ ਹੈ, ਮਾਂ ਮੇਰੀ ਪਾਠ ਜ਼ਰੂਰ ਮੇਰੇ ਲਈ ਕਰਦੀ ਹੈ। ਉਹ ਹਰੇਕ ਮਾਂ ਕਰਦੀ ਹੈ। ਉਹ ਮਾਵਾਂ ਦਾ ਦਿਲ ਹੀ ਐਡਾ ਵੱਡਾ ਹੁੰਦਾ ਹੈ, ਅਤੇ ਮਾਵਾਂ ਦਾ ਅੱਗੇ ਰੱਬ ਵੀ ਬਹਿ ਜਾਂਦਾ, ਕਹਿੰਦਾ ਕਿ ਨਾ ਮਾਂ ਤੂੰ ਹੀ ਸਾਰਾ ਕੁਛ ਹੈ। ਪਰ ਇਹ ਗੱਲ ਨਹੀਂ ਮੈਂ ਕਰਦਾ। ਗੱਲ ਇਹ ਕਰਦਾ ਕਿ ਜਦੋਂ ਆਪਾਂ ਰੱਬ ਨੂੰ ਮੰਨਦੇ ਹਾਂ ਨਾ, ਉਹ ਸਾਨੂੰ ਨਾ ਫਿਰ ਬੜਾ ਕਾਮ ਬਣਾ ਦਿੰਦਾ ਹੈ, ਸਾਨੂੰ ਬੜਾ ਨਾ ਗਰਾਊਂਡਡ ਕਰ ਦਿੰਦਾ। ਹੁਣ ਮੈਂ ਆਹ ਗੱਲ ਮੈਂ ਨਾ ਪਿੱਛੇ ਪਹਿਲਾ ਪੋਡਕਾਸਟ ਜਿਹੜਾ ਪਿਛਲੇ ਕੀਤਾ ਸੀਗਾ, ਤਾਂ ਉਹਦੇ ਵਿੱਚ ਨਾ ਮੈਂ ਆਪਣਾ ਆਈ ਕਿੰਗ ਪੀਜੇ ਨਹੀਂ ਲਿਖਿਆ। ਮੈਂ ਇੰਸਪੈਕਟਰ ਦਾ ਮੁੰਡਾ ਲਿਖਣਾ ਵੀ ਬੰਦ ਕਰਤਾ ਆ। ਮੈਂ ਪ੍ਰਭਜੋਤ ਸੰਧੂ ਲਿਖਦਾ ਹਾਂ। ਅਤੇ
ਮੇਰੇ 'ਚ ਨਾ ਉਹ ਜਿਹੜੀ ਉਹ ਸੀਗੀ, ਉਹ ਰਾਜੇ ਵਾਲੀ ਗੱਲ ਜੀ ਸੀਗੀ, ਉਹ ਮਰ ਗਈ ਹੈ। ਮੈਂ ਯਕੀਨ ਮੰਨਿਓ, ਦੇयर इज़ नथिंग मोर इन दैट पर्सन नो मोर। ਮੈਨੂੰ ਲੱਗਦਾ ਹੈ ਕਿ ਮੈਂ ਕੌਣ, ਮੈਂ ਤਾਂ ਕੁਛ ਵੀ ਨਹੀਂ। ਅਤੇ ਉਹ ਚੀਜ਼ ਤਾਂ ਹੀ ਮੈਂ ਪਿਛਲੇ ਪੋਡਕਾਸਟ 'ਚ ਨਾ ਆਪਣਾ ਨਾਂ ਚੇਂਜ ਕੀਤਾ ਸੀ। ਉਸ ਤੋਂ ਪਹਿਲਾਂ ਪੋਡਕਾਸਟ ਦੇ ਵਿੱਚ ਨਾ ਸਾਰੇ ਹਾਈਕਿੰਗ ਪੀਜੇ ਆ, ਪਿਛਲੇ 'ਚ ਮੈਂ ਪ੍ਰਭਜੋਤ ਸੰਧੂ ਕੀਤਾ, ਐਸ 'ਚ ਮੈਂ ਹੁਣ ਇਕੱਲਾ ਹੀ ਪੋਡਕਾਸਟ ਕਰਦਾ ਪਿਆ। ਮੇਬੀ ਦਿਸ ਇਜ਼ ਦ ਵੇ ਇਟ ਇਜ਼, ਦਿਸ ਇਜ਼ ਵਟ ਯੂਨੀਵਰਸ ਵਾਂਟ ਟੈਲ ਮੀ। ਜਦੋਂ ਕਹਿੰਦੇ ਆ ਕਿ ਜਦੋਂ ਪੇਪਰ ਆਪਾਂ ਦਿੰਦੇ ਹਾਂ ਨਾ, ਮੈਂ ਨਾ ਕਾਪੀ ਦੇ ਵਿੱਚ ਲਿਖਿਆ ਹੋਇਆ ਬਥੇਰਾ ਕੁਛ। ਉਹ ਤਾਂ ਲਿਖਿਆ ਹੋਇਆ ਹੈ ਕਿ ਮੇਰਾ ਥੋਟਸ ਬਹੁਤ ਚੱਲਦੇ ਰਹਿੰਦੇ ਦਿਮਾਗ ਦੇ ਵਿੱਚ। ਮੈਨੂੰ ਨਾ ਕੰਟਰੋਲ ਕਰਨੇ ਬਹੁਤ ਔਖੇ ਹੁੰਦੇ ਆ। ਇਟ ਵਰਕਸ ਲਾਈਕ ਕ੍ਰੇਜ਼ੀ। ਇਹ ਬੰਦ ਨਹੀਂ ਹੁੰਦਾ, ਦਿਮਾਗ ਸ਼ਟ ਆਫ ਹੀ ਨਹੀਂ ਹੁੰਦਾ ਹੈਗਾ। ਐਂਡ ਦਿਸ ਇਜ਼ ਨੋਟ ਨਥਿੰਗ ਬੈਡ, ਇਟ ਜਸਟ ਲਾਈਕ ਕੰਟੀਨਿਊਸਲੀ ਟੈਲਿੰਗ ਮੀ ਟੂ ਡੂ ਥਿੰਗਸ। ਹੁਣ ਜਦੋਂ ਡੂ ਥਿੰਗਸ ਆਉਂਦੀਆਂ ਉਹਦੇ ਵਿੱਚ, ਹੁਣ ਜਿੱਦਾਂ ਕਹਿ ਰਿਹਾ ਸੀਗਾ ਕਿ ਆਪਾਂ ਐਗਜ਼ਾਮ ਦੇਈਦੇ ਸੀਗੇ ਪਹਿਲਾਂ, ਐਗਜ਼ਾਮ ਦੇ ਵਿੱਚ ਆਪਾਂ ਨੂੰ ਕਿੰਨੀ ਸਟਰੈਸ ਹੋ ਜਾਂਦੀ ਸੀਗੀ ਕਿ ਯਾਰ ਪਤਾ ਨਹੀਂ ਕੀ ਬਣੂਗਾ, ਟੈਨਸ਼ਨ ਲਈ ਜਾਣੀ, ਚਾਹੇ ਪਾਸ ਵੀ ਹੋ ਜਾਂਦੇ ਸੀਗੇ ਬਾਅਦ 'ਚੋਂ। ਇਹ ਜਿਹੜੀ ਚੀਜ਼ ਆ ਨਾ, ਇਹ ਰੀਅਲ ਲਾਈਫ ਦੇ ਵੀ ਵਿੱਚ ਹੁੰਦੀ ਆ। ਜਦੋਂ ਸਾਡੀ ਲਾਈਫ ਦੇ ਵਿੱਚ ਕੋਈ ਇੱਦਾਂ ਹੀ ਸਿਚੁਏਸ਼ਨਸ ਆਉਂਦੀਆਂ ਜਿਹੜੀਆਂ ਵੀ ਡਿਡਨਟ ਐਕਸਪੈਕਟ, then we get anxiety, then we get stress, then we start getting hyper for no reason. Like ਪਤਾ ਆ ਕਿ ਉਹ ਚੀਜ਼ ਹੋਣੀ ਹੈ, ਜਦੋਂ ਚੀਜ਼ ਹੋਣੀ ਹੈ ਤਾਂ ਲੈਟ ਇਟ ਬੀ। ਜਦੋਂ ਲੈਟ ਇਟ ਬੀ ਕਰਦੇ ਆ ਨਾ, then it becomes yeah okay it makes sense। ਇਸ ਕਰਕੇ ਪਹਿਲਾਂ ਦੇ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਪੇਪਰ ਰੀਅਲ ਲਾਈਫ ਦੇ ਵਿੱਚ ਉਹਦੇ ਕਲਾਸਾਂ ਦਿੰਦੇ ਸੀਗੇ, ਰੱਬ ਨੂੰ ਅਸੀਂ ਯਾਦ ਕਰਦੇ ਸੀਗੇ, ਸਟਰੈਸ ਐਨਜ਼ਾਈਟੀ ਨੂੰ ਅਸੀਂ ਕੰਟਰੋਲ ਕਰਦੇ ਸੀਗੇ। ਇਹ ਇੱਦਾਂ ਹੀ ਰੀਅਲ ਲਾਈਫ ਦੇ ਵਿੱਚ ਆ। ਰੀਅਲ ਲਾਈਫ ਦੇ ਵਿੱਚ ਕੀ ਹੈ ਕਿ ਜੇ ਰੱਬ ਦਾ ਨਾਂ ਜਪੋਗੇ, ਪਹਿਲਾਂ ਤਾਂ ਗਰਾਊਂਡਡ ਰਹੋਗੇ, ਬੜੇ ਕਾਮ ਰਹੋਗੇ। ਫਿਰ ਦੂਜੀ ਗੱਲ ਕੀ ਆ ਕਿ ਆਪਣੇ ਸਟਰੈਸ ਨੂੰ ਕੰਟਰੋਲ ਕਰੋਗੇ, ਆਪਣੀ ਐਨਜ਼ਾਈਟੀ ਨੂੰ ਕੰਟਰੋਲ ਕਰੋਗੇ। ਯੂ ਵਿਲ ਸੀ ਕਿ ਯਾਰ ਹਾਂ ਮੈਂ ਜੇ ਕੀਤਾ ਆ ਤਾਂ ਮੈਂ ਪਾਸ ਹੋ ਜਾਊਂਗਾ। ਜੇ ਇਫ ਆਈ ਨਿਊ ਹਾਊ ਟੂ ਫਿਕਸ ਇਟ, ਆਈ ਹੈਵ ਟਰਾਈਡ ਬਟ ਆਈ ਹੈਵ ਨਾਟ ਬੀਨ ਏਬਲ ਟੂ ਡੂ ਇਟ, ਲੈਟ ਇਟ ਬੀ ਨਾਓ। ਇਟ ਇਜ਼ ਵਟ ਇਟ ਇਜ਼ ਐਂਡ ਆਈ ਐਮ ਗੋਇੰ ਟੂ ਜਸਟ ਲੁੱਕ ਐਟ ਇਟ ਐਜ਼ ਐਨ ਐਕਸਪੀਰੀਅੰਸ ਐਂਡ ਸੇ ਲਾਈਕ all right, that is how it's going to be and I can't control it। but ਉਹਦੇ ਨਾਲ ਜੇ ਆਪਾਂ ਕਰੀਏ ਕਿ ਆਪਾਂ ਜੀ ਹਾਂ ਇਹਨੂੰ ਕੰਟਰੋਲ ਕਰਨਾ ਆ, ਇਹਨੂੰ ਆਪਾਂ ਆਪਣੇ ਤਰੀਕੇ ਨਾਲ ਕਰਨਾ ਆ, ਇਹਨੂੰ ਆਪਾਂ ਇਹ ਕਰਨਾ, ਅਤੇ ਉਹ ਫਿਰ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਉਹ ਗੱਲਾਂ ਫਿਰ ਕਿਸੇ ਹੋਰ ਪਾਸੇ ਨੂੰ ਚਲੀ ਜਾਂਦੀਆਂ। ਅਤੇ ਦੈਟ ਇਜ਼ ਵਾਈ ਇਟ ਇਜ਼ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਕਿ ਇਹ ਜਿਹੜੀਆਂ ਸਟ੍ਰੈਟਜੀਜ਼ ਅਸੀਂ ਇਸ ਕਲਾਸ ਦੇ ਐਗਜ਼ਾਮ ਵੇਲੇ, ਟੈਸਟਾਂ ਵੇਲੇ ਕਰਦੇ ਸੀਗੇ, ਦਿਸ ਇਜ਼ ਅ ਟਾਈਮ ਇਨ ਆਵਰ ਲਾਈਫ ਦੈਟ ਵੀ ਨੀਡ ਟੂ ਡੂ ਆਲ ਦਿਸ ਥਿੰਗਸ ਅਗੇਨ, so we can go and win this life. Winning is not, it's not a race that you have to win, but it's just like you can do it, you can live your life right. That is what I'm trying to say। ਹੁਣ ਜੇ ਆਪਾਂ ਗੱਲ ਕਰੀਏ, ਹੁਣ ਪਹਿਲਾਂ ਆਪਣੀ ਆਈ ਸੀਗੀ ਗੱਲ ਚੀਟਿੰਗ ਦੀ, ਕਿ ਚੀਟਿੰਗ ਆਪਾਂ ਕਰਦੇ ਸੀਗੇ ਹੈ ਨਾ। ਇੱਕ ਪੇਪਰ ਦੇਣੇ ਆ ਅਤੇ ਪੇਪਰ ਦੇ ਵਿੱਚ ਕੋਈ ਕਾਲਾ ਮਾਲਾ ਤਾਂ ਕਰਨਾ ਹੀ ਆ। ਬਾਹਰੋਂ ਕਿਸੇ ਨੂੰ ਕਹਿ ਤਾ, ਮੰਮੀ ਮੇਰੇ ਗੱਲ ਸੁਣਾਉਂਦੇ ਪਏ ਸੀ, ਕਹਿੰਦੇ ਪੁੱਤ, ਕਹਿੰਦੇ ਮਾਮਾ ਜੀ ਸੌਰੀ ਗੱਲ ਕਹਿਣੀ ਪੈ ਗਈ। ਪਰ ਮੇਰੇ ਪਰਿਵਾਰ ਨਾਲ ਮੇਰਾ ਪਿਆਰ ਹੀ ਇਹੋ ਜਿਹਾ ਕਿ ਮੈਂ ਗੱਲਾਂ ਸ਼ੇਅਰ ਕਰ ਲੈਂਦਾ ਹੈ। ਅਤੇ ਕਹਿੰਦੇ ਮਾਮੇ ਤੇਰੇ ਨੂੰ ਨਾ 10ਵੀਂ ਦਾ ਪੇਪਰ ਦਵਾਇਆ, ਡੈਡੀ ਤੇਰੇ ਨੇ ਪੁਲਿਸ 'ਚ ਸੀਗੇ ਅਤੇ ਉੱਥੇ ਪੈ ਗਈ ਫਲੈਂਗ। ਹੁਣ ਜਿਹੜਾ ਪੇਪਰ ਦਿਵਾਉਣ ਗਿਆ ਸੀਗਾ ਉਹ ਵੀ ਅੱਗੋਂ ਮੇਰਾ ਮਾਮਾ ਹੋਰ ਦੂਜਾ ਮਾਮਾ ਸੀਗਾ। ਉੱਥੇ ਗਿਆ ਅਤੇ ਉਹ ਜਿਹੜਾ ਮੇਰਾ ਐਕਚੁਅਲ ਮਾਮਾ ਸੀ ਉਹਦੇ ਨਾਂ 'ਤੇ ਬਹਿ ਕੇ ਅਤੇ ਉਹ ਚਲਾ ਗਿਆ ਪੇਪਰ ਦੇਣ ਕਿ ਜੀ ਹਾਂ ਚੱਲ ਪੇਪਰ ਦੇਣਾ। ਉੱਥੋਂ ਮਾੜੀ ਕਿਸਮਤ ਇੱਦਾਂ ਦੀ ਉੱਦਾਂ ਫਲੈਂਗ ਪੈ ਗਈ ਉੱਦਣ ਵੀਰ ਚੁੱਕੇ ਗਏ। ਵੀਰ ਸਾਡਾ ਮਾਮਾ ਜਿੰਦਾਬਾਦ, ਸਾਡਾ 8ਵੀਂ ਵਾਲਾ ਮਾਮਾ, ਕਹਿੰਦਾ ਭਾਈ ਹੁਣ 10ਵੀਂ ਤਾਂ ਹੋਣੀ ਨਹੀਂ, ਮਾਤੜ ਆਪਣਾ ਸਾਰੇ ਮਾਤੜ। ਪਰ ਚੱਲ ਇਹ ਤਾਂ ਗੱਲ ਇੱਦਾਂ ਚੀਟਿੰਗ ਦੀ ਗੱਲ ਕਰਦਾ ਹਾਂ ਕਿ ਜਦੋਂ ਆਪਾਂ ਐਗਜ਼ਾਮ ਦਿੰਦੇ ਸੀਗੇ ਅਤੇ ਐਗਜ਼ਾਮਾਂ ਦੇ ਵਿੱਚ ਆਪਾਂ ਕਹਿੰਦੇ ਕਿ ਯਾਰ ਨਕਲ, ਮੈਂ ਵੀ ਬਹੁਤ ਨਕਲ ਮਾਰੀ ਆ, ਮੈਂ ਵੀ ਨਕਲ ਮਾਰ ਕੇ ਬਥੇਰੇ ਪਾਸ ਹੋਇਆ। ਪਰ ਗੱਲ ਪਤਾ ਕੀ ਹੁੰਦੀ ਆ, ਉਹ ਸਾਡੀ ਹੈਬਿਟ ਬਣ ਜਾਂਦੀ ਹੈ। ਜਦੋਂ ਹੈਬਿਟ ਬਣਦੀ ਹੈ ਨਾ, ਦੈਨ ਇਟ ਵੋਂਟ ਲੈਟ ਅਸ ਡੂ ਵੈਲ ਇਨ ਅਵਰ ਲਾਈਫ। ਹੁਣ ਜੇ ਹਰੇਕ ਇਸ ਚੀਜ਼ ਦੇ ਵਿੱਚੋਂ ਮੈਂ ਸ਼ਾਰਟਕਟ ਭਾਲਣ ਲੱਗ ਜਾਂ, ਹਰੇਕ ਚੀਜ਼ ਦੇ ਵਿੱਚੋਂ ਮੈਂ ਚੀਟਿੰਗ ਕੋਡਸ ਭਾਲਣ ਲੱਗ ਜਾਂ, ਕਹਾਂ ਯਾਰ ਅੱਛਾ ਆਹ ਮੈਂ ਸਿਚੁਏਸ਼ਨ ਤਾਂ ਆਈ ਹੈ, what is that I can cheat on, where I can fix this like this or that, ਡੋਜੀ ਤਰੀਕੇ ਨਾਲ।
ਜੇ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਆਈ ਹੈ, ਉਹਨੂੰ ਸਹੀ ਤਰੀਕੇ ਨਾਲ ਅਸੀਂ ਫੇਸ ਕਰਾਂਗੇ। ਹੁਣ ਕੀ ਹੁੰਦਾ ਆ, ਹੁਣ ਜੇ ਇੱਕ ਲਾ ਲਓ ਕਿ ਤੁਸੀਂ ਨਕਲ ਮਾਰ ਰਹੇ ਹੋ, ਮਾਰ ਕੇ ਉਹ ਤੁਸੀਂ ਫॉर दैट मोमेंट ਯੂ ਆਰ ਡੂਇੰਗ ਸਮਥਿੰਗ ਗ੍ਰੇਟ, ਮੇ ਬੀ ਯੂ ਆਰ ਦੈਟਸ ਵਾਟ ਯੂ ਆਰ ਪ੍ਰੋਬਬਲੀ ਥਿੰਕਿੰਗ ਕਿ ਹਾਂ ਯਾਰ ਚੱਲ 10ਵੀਂ ਦਾ ਪਾਸ ਹੋ ਜਾਊਗਾ, ਹਾਂ ਚਲ ਸਰਟੀਫਿਕੇਟ ਮਿਲ ਜੂਗਾ, ਪਰ ਉਹਦੇ ਨਾਲ ਹੈਬਿਟ ਗਲਤ ਪੈ ਜਾਂਦੀ ਹੈ। ਉਹ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆਊਗੀ, ਦੈਨ ਯੂ ਬੀ ਲਾਈਕ ਯਾ ਆਈ ਗੋਟਾ ਡੂ ਦਿਸ। ਹੁਣ ਇੱਕ ਗੱਲ ਹੋਰ ਹੁੰਦੀ ਆ, ਜਦੋਂ ਆਪਾਂ ਆਪਣੇ ਪੁਰਾਣੇ ਖਿਆਲਾਤ ਆ ਜ਼ਿੰਦਗੀ ਦੇ ਵਿੱਚ, ਅਤੇ ਇਹਦੇ ਮੈਂ ਟੈਸਟਿੰਗ ਦੇ ਵਿੱਚ ਮੈਂ ਕਰਦਾ ਹਾਂ ਕਿ ਜਿਹੜਾ ਕੋਈ ਵੀ ਤੁਹਾਡਾ ਐਗਜ਼ਾਮ ਦਾ ਪੇਪਰ ਹੁੰਦਾ ਸੀਗਾ, ਆਪਾਂ ਉਹਨੂੰ ਚੈੱਕ ਕਰਦੇ ਸੀਗੇ, ਜਦੋਂ ਆਪਾਂ ਉਹਨੂੰ ਉਹ ਸੋਚਦੇ ਸੀਗੇ, ਅਤੇ ਬੜੀ ਪੁਰਾਣੀ ਸੋਚ ਸੀਗੀ, ਪੜ੍ਹ ਡਜ਼ਨਟ ਮੈਟਰ। ਉਹ ਕਲਾਸਾਂ ਦੇ ਵਿੱਚ ਅਸੀਂ ਸਾਡਾ ਜੀਅ ਨਹੀਂ ਕਰਦਾ ਡਾਕਟਰ ਬਣੋ, ਪਰ ਘਰ ਦੇ ਕਹਿੰਦੇ ਡਾਕਟਰ ਬਣ। ਉਹ ਓਲਡ ਵੇ ਆਫ ਥਿੰਕਿੰਗ ਆ। ਇਹ ਰੀਅਲ ਲਾਈਫ ਦੇ ਵਿੱਚ ਵੀ ਇਹ ਕੰਮ ਚੱਲਦਾ ਆ। ਉਹ ਅੱਛਾ ਫਲਾਣਾ ਹੀ ਕਰਦਾ, ਤੂੰ ਵੀ ਇਹ ਕਰ ਲੈ, ਫਲਾਣਾ ਪੈਸਾ ਬਣਾਉਂਦਾ, ਫਲਾਣਾ ਤੂੰ ਵੀ ਕਰ ਲੈ। ਬਟ ਦ ਮੇਨ ਥਿੰਗ ਇਜ਼ ਹੂ ਯੂ ਆਰ ਫਰੋਮ ਇਨਸਾਈਡ। ਅੰਦਰ ਕੀ ਪਸੰਦ ਆ ਤੁਹਾਨੂੰ? ਅੰਦਰ ਡਾਕਟਰ ਬਣਨਾ ਪਸੰਦ ਆ, ਦੈਨ ਯੂ ਸ਼ੁੱਡ ਬਿਕਮ ਅ ਡਾਕਟਰ। ਇਫ ਯੂ ਲਾਈਕ ਔਰ ਨਾ ਮੈਨੂੰ ਟਰੱਕ ਡਰਾਈਵਰ ਪਸੰਦ ਆ, ਯੂ ਹੈਵ ਬਿਕਮ ਅ ਟਰੱਕ ਡਰਾਈਵਰ। ਹੁਣ ਟਰੱਕ ਡਰਾਈਵਰ ਬਣ ਕੇ ਲੋਕਾਂ ਨੇ ਕੰਪਨੀਜ਼ ਖੋਲ੍ਹੀਆਂ ਹੋਈਆਂ। ਸੋ ਆਹ ਲਿਨਫੋਕਸ ਆ ਆਸਟ੍ਰੇਲੀਆ ਦੇ ਵਿੱਚ, ਇਟਸ ਅ ਬਿਗ ਬ੍ਰਾਂਡ। ਬੰਦਾ ਮਿਲੀਅਨੇਅਰ ਆ, ਬਿਲੀਅਨੇਅਰ ਆ, making money, you know, and that is what it is. If you have the right interest, if you know that you want to be a mechanic, be a mechanic. You don't have to bloody go and sit in the office. If that is not what you want to be, that's what you don't want to be. That is where we need to change that old way of thinking ਕਿ ਹਾਂ ਜੀ ਧੱਕੇ ਨਾਲ ਕਰਾਈ ਚੱਲੋ, ਧੱਕੇ ਨਾਲ ਕਰਾਈ ਚੱਲੋ ਤੇ ਹੋ ਜਾਊਗਾ। ਉਹ ਵੀ ਗਲਤ ਆ। ਜਿੰਨੀ ਚੀਟਿੰਗ ਗਲਤ ਆ, ਉਹਨਾਂ ਧੱਕੇ ਨਾਲ ਕਰਾਉਣਾ ਉਹ ਵੀ ਗਲਤ ਆ। ਹੁਣ ਇੱਕ ਸਾਡੇ ਪਿੰਡ ਦੀ ਗੱਲ ਆ, ਕਹਿੰਦੇ ਕਿ ਮੁੰਡੇ ਦਾ ਪੇਪਰ ਸੀ ਅਗਲੇ ਦਿਨ ਪੇਪਰ ਸੀ, ਅਤੇ ਕਹਿੰਦਾ ਅੱਧੀ ਰਾਤ ਨੂੰ ਕਹਿੰਦਾ ਮੰਮੀ ਕਹਿੰਦੀ ਕਿ ਪੁੱਤ ਸੌਂ ਜਾ, ਤੇਰੇ 12 ਵੱਜ ਗਏ ਆ, ਸਵੇਰੇ ਪੇਪਰ ਆ ਤੇਰਾ, ਤੂੰ ਅੱਧੀ ਰਾਤ ਨੂੰ ਮੰਮੀ ਲਾਇਆ। ਕਹਿੰਦਾ ਨਹੀਂ ਮਾਤਾ, ਕਹਿੰਦਾ ਮੈਨੂੰ ਪੌੜੀ ਲਿਆ ਕੇ ਦੇ। ਪੌੜੀ ਦਾ ਮਤਲਬ ਲੈਡਰ। ਮੈਨੂੰ ਪੌੜੀ ਲਿਆ ਕੇ ਦੇ। ਕਹਿੰਦੀ ਤੂੰ ਕੰਜਰ ਅੱਧੀ ਰਾਤ ਨੂੰ ਪੌੜੀ ਦਾ ਕੀ ਕਰਨਾ? ਕਹਿੰਦੀ ਨਹੀਂ ਕਹਿੰਦਾ ਮੈਨੂੰ ਪੌੜੀ ਲਿਆ ਕੇ ਦੇ, ਮੈਂ ਕਹਿੰਦਾ ਪੇਪਰ ਤਾਂ ਹੀ ਦਊਂ, ਮੈਨੂੰ ਪੌੜੀ ਲਿਆ ਕੇ ਦੇ। ਕਹਿੰਦੀ ਪੌੜੀ ਤਾਂ ਕੀ ਕਰਾਂ, ਉਹਨੇ ਕਲੇਸ਼ ਪਾ ਲਿਆ ਕਿ ਪੌੜੀ ਦੇ ਹੁਣ ਮੈਨੂੰ ਤਾਂ। ਮਾਂ ਅੱਧੀ ਰਾਤ ਨੂੰ ਗਈ, ਕਹਿੰਦਾ ਟੁੱਟ ਪੈਣੀ ਦੇ, ਲੈ ਫੜ ਪੌੜੀ। ਅਗਲੇ ਦਿਨ ਪਤੰਦਰ ਸਕੂਲ ਲੈ ਗਿਆ, ਪੇਪਰ ਹੈ, ਪੇਪਰ ਕਾਪੀਆਂ ਚੁੱਕੀਆਂ ਚੰਗੀਆਂ ਲੱਗਦੀਆਂ, ਪੌੜੀ ਲੈ ਗਿਆ। ਉਹਦੇ ਮੇਰਾ ਟੀਚਰ ਕਹਿੰਦਾ ਹਾਂ, ਕਹਿੰਦਾ ਪੌੜੀ ਚੱਕੀ ਹੈ। ਕਹਿੰਦਾ ਮਾਸਟਰ ਜੀ ਗੱਲ ਇੱਦਾਂ ਹੈ ਕਿ ਜਿਹੜਾ ਸਾਲਾ ਕਹਿੰਦਾ ਪੇਪਰ ਹੈ, ਕਹਿੰਦਾ ਉਹ ਨੈਕਸਟ ਲੈਵਲ ਦਾ ਹੈਗਾ। ਕਹਿੰਦਾ ਮੈਂ ਸੋਚਿਆ ਪੌੜੀ ਲਾ ਲਾਂ ਤਾਂ ਪਹੁੰਚ ਜੂਗਾ। ਸੋ ਇਸ ਕਰਕੇ ਇਹ ਜਿਹੜੇ ਚੀਟਿੰਗ ਕੋਡਸ ਆ ਨਾ, ਅਤੇ ਜਿਹੜੀਆਂ ਓਲਡ ਵੇ ਆਫ ਥਿੰਕਿੰਗ ਆ, ਅਤੇ ਇਹ ਸਾਨੂੰ ਸਟੱਕ ਕਰ ਦਿੰਦੀਆਂ। ਇਹਦੇ ਨਾਲ ਸਾਨੂੰ ਜਿਹੜੇ ਚੀਜ਼ਾਂ ਨਵੀਆਂ ਲੈ ਕੇ ਆਉਣੀਆਂ ਪੈਣੀਆਂ, ਸਾਨੂੰ ਸੋਚ ਬਦਲਣੀ ਪੈਣੀ ਹੈ। ਜੇ ਅਸੀਂ ਚੀਟਿੰਗ ਨਾਲ ਪੇਪਰ 'ਚੋਂ ਪਾਸ ਨਹੀਂ ਨਾ ਹੋਏ ਹੈਗੇ, ਤਾਂ ਰੀਅਲ ਲਾਈਫ 'ਚ ਵੀ ਕਿੱਥੋਂ ਪਾਸ ਹੋਵਾਂਗੇ ਅਸੀਂ? ਇਹ ਚੀਜ਼ਾਂ ਆ। ਹੁਣ ਮੈਂ ਇੱਕ ਹੋਰ ਗੱਲ ਕਰਦਾ ਹੁਣ ਇਹ ਗੱਲ ਦੇ ਉੱਪਰੋਂ ਕਿ ਜੇ ਆਪਾਂ ਚੇਂਜ ਨਾ ਹੋਏ। ਹੁਣ ਇੱਕ ਗੱਲ ਦੇਖੋ, ਹੁਣ ਐਗਜ਼ਾਮਸ ਦੇ ਵਿੱਚ, ਪੇਪਰਾਂ ਦੇ ਵਿੱਚ ਹੁਣ ਨਵੇਂ ਵੇ ਆਫ ਟੈਕਨੋਲੋਜੀ ਆ ਰਹੀ ਹੈ। ਔਨਲਾਈਨ ਆ ਗਏ ਟੈਸਟ, ਪਹਿਲਾਂ ਕਿੱਥੇ ਹੁੰਦੇ ਸੀਗੇ ਔਨਲਾਈਨ ਟੈਸਟ? ਬੜਾ ਕੁਛ ਕੰਪਿਊਟਰਾਈਜ਼ਡ ਹੋ ਰਿਹਾ ਆ, AI ਆ ਰਹੀ ਹੈ ਸਕੂਲਾਂ ਦੇ ਵਿੱਚ। ਮੈਨੂੰ ਲੱਗਦਾ AI ਨੇ ਪੜ੍ਹਾਉਣ ਲੱਗ ਜਾਣਾ, ਟੀਚਰਾਂ ਦੀ ਲੋੜ ਪੈਣੀ ਨਹੀਂ। ਇਹ ਬੜਾ ਕੁਛ ਨਵਾਂ ਆ ਰਿਹਾ ਆ। ਅਤੇ ਨਵੇਂ ਆਉਣ ਨਾਲ ਕੀ ਹੋਇਆ ਆ, ਦ ਵੇ ਆਫ ਟੇਕਿੰਗ ਐਗਜ਼ਾਮਸ ਹੈਜ਼ ਬੀਨ ਚੇਂਜਡ ਐਜ਼ ਵੈਲ। ਉਹ ਜਿਹੜਾ ਟੈਸਟ ਲੈਣ ਦਾ ਉਹਨਾਂ ਦਾ ਪ੍ਰੋਟੋਕੋਲ ਸੀਗੀ, ਉਹ ਡਿਫਰੈਂਟ ਹੋ ਗਿਆ ਹੁਣ ਇੱਕ ਗੱਲ ਦੇਖੋ, ਜੇ ਟੈਕਨੋਲੋਜੀ ਨਾਲ ਇਹ ਬਦਲ ਸਕਦਾ ਆ, ਅਤੇ ਵਾਈ ਕਾਂਟ ਵੀ ਚੇਂਜ ਸਰਟਨ ਥਿੰਗਸ ਇਨ ਆਵਰ ਲਾਈਫ with technology, or with the way let's say that the future holds of the way that examinations gonna go, the way the test, why I will try to make sense of it. Why I'm trying to relate a normal concept is sitting in an exam where you have studied for the whole year. I am trying to relate that with actual life, with the real life.
ਰੀਅਲ ਲਾਈਫ ਦੇ ਵਿੱਚ ਕੀ ਇੱਦਾਂ ਕਿ ਜੇ ਕੋਈ ਨਿੱਕੀ ਹਰਡਲ ਆਉਂਦੀ ਆ, ਉਹ ਹਰਡਲ ਸਾਡੇ ਕੋਲ ਪਾਸ ਨਹੀਂ ਹੁੰਦੀ ਹੈਗੀ, ਅਤੇ ਹਰਡਲ ਦੇ ਨਤੀਜੇ ਇਹ ਹੁੰਦੇ ਆ ਕਿ ਵੀ ਗੋ ਈਦਰ ਇਨ ਡਿਪਰੈਸ਼ਨ ਬਿਕੋਜ਼ ਵੀ ਫੇਲ ਦੈਟ ਲਿਟਲ ਸਿਚੁਏਸ਼ਨ. We have no control over emotions. We don't know what to do right because we have our thinking is not up to that scratch. ਹੁਣ ਉਹਦੇ ਕਰਕੇ ਕੀ ਹੋਇਆ, ਨਾ ਤੇ ਅਸੀਂ ਅੱਜ ਦੇ ਟਾਈਮ ਦੇ ਵਿੱਚ ਟੈਕਨੋਲੋਜੀ ਨੂੰ ਯੂਜ਼ ਨਹੀਂ ਕੀਤਾ. ਹੁਣ ਮੈਂ ਕਿੱਦਾਂ ਕਹਿ ਰਿਹਾ ਕਿ ਟੈਕਨੋਲੋਜੀ ਨੂੰ ਯੂਜ਼ ਕਰਨਾ. ਹੁਣ ਜੇ ਪੇਪਰ ਨੂੰ ਮੈਂ ਇਹ ਨਿੱਕੀ ਜਿਹੀ ਨੋਰਮਲ ਚੀਜ਼ ਆ ਕਿ ਇੱਕ ਕਲਾਸ ਦੇ ਵਿੱਚ ਜਿਹੜਾ ਪੇਪਰ ਦਿੰਦੇ ਸੀ ਉਹਨੂੰ ਮੈਂ ਕਿੱਥੇ ਕੰਪੇਅਰ ਕਰਦਾ ਪਿਆ ਹਾਂ. ਹੁਣ ਜੇ ਇੱਕ ਟੈਕਨੋਲੋਜੀ ਹੈ, ਹੁਣ ਮੇਰੇ ਕੋਲ ਫੋਨ ਆ ਜਾਂ ਮੇਰੇ ਕੋਲ ਲੈਪਟਾਪ ਆ, ਮੇਰੇ ਕੋਲ TV ਹੈ, ਸਾਰਿਆਂ ਦੇ ਵਿੱਚ YouTube ਆ. ਹੁਣ ਜੇ YouTube 'ਤੇ ਮੈਂ ਕਹਾਂ ਕਿ ਸਾਰਾ ਦਿਨ ਮੈਂ ਗਾਣੇ ਹੀ ਸੁਣਨੇ ਆ ਤਾਂ ਮੈਂ ਗੰਦੀਆਂ ਵੀਡੀਓਜ਼ ਵੇਖਣੀਆਂ ਤਾਂ ਓਬਵੀਅਸਲੀ ਫੇਲ ਹੋਣਾ ਹੀ ਆ. ਰੀਅਲ ਲਾਈਫ ਦੇ ਵਿੱਚ ਤਾਂ ਇਹੀ ਕੁਝ ਚੱਲਦਾ. ਵਟ ਯੂ ਫੀਡ ਯੂਰ ਮਾਈਂਡ ਯੂ ਬਿਕਮ ਦੈਟ ਪਰਸਨ ਐਂਡ ਦੈਟ ਇਜ਼ ਵੇਅਰ we need to obviously change few things. This is where we need to understand ਕਿ ਲਾਈਫ ਦੇ ਵਿੱਚ ਨਿੱਕੀਆਂ ਮੋਟੀਆਂ ਸਿਚੁਏਸ਼ਨਸ ਆਉਂਦੀਆਂ ਹੀ ਆਉਂਦੀਆਂ. ਲਾਈਫ ਦੇ ਵਿੱਚ ਨਿੱਕੇ ਮੋਟੇ ਟੈਸਟ ਆਉਂਦੇ ਹੀ ਆਉਂਦੇ ਆ. ਮੇਰੇ ਮੋਮ ਡੈਡ ਨਾਲ ਨਹੀਂ ਮੇਰੀ ਬਣਦੀ, ਮੇਰੇ ਭੈਣ ਭਰਾ ਨਾਲ ਨਹੀਂ ਮੇਰੀ ਬਣਦੀ, ਮੇਰੇ ਘਰ ਵਾਲੀ ਨਾਲ ਨਹੀਂ ਮੇਰੀ ਬਣਦੀ. ਇਟ ਇਜ਼ ਟੋਟਲੀ ਓਕੇ, ਇਟ ਇਜ਼ ਟੋਟਲੀ ਓਕੇ. ਬਟ ਉਹ ਸਿਚੁਏਸ਼ਨ ਤੋਂ ਬਾਹਰ ਕਿੱਦਾਂ ਆਉਣਾ ਆ, ਦੈਟ ਇਜ਼ ਅ ਰੀਅਲ ਡੀਲ. That is where we need to take the same baby steps we did when we were in our 8th standard, when we were in our 9th class. 10ਵੀਂ 11ਵੀਂ 12ਵੀਂ 7ਵੀਂ 6ਵੀਂ ਜਿਹੜੀ ਮਰਜ਼ੀ ਕਲਾਸ ਕਰੋ, ਉੱਥੇ ਮਾਂ ਪਿਓ ਛਿੱਤਰ ਮਾਰਦਾ ਸੀਗਾ ਅਤੇ ਅਸੀਂ ਪੜ੍ਹ, ਅਤੇ ਫਿਰ ਅੰਦਰੋਂ ਹੌਲੀ ਹੌਲੀ ਇਹ ਹੁੰਦਾ ਸੀਗਾ ਕਿ ਉਹ ਸਾਡੀ ਰੂਟੀਨ ਬਣ ਗਈ ਸੀਗੀ. ਸਾਨੂੰ ਪਤਾ ਸੀਗਾ ਕਿ ਹਾਂ ਯਾਰ ਇਹ ਪੇਪਰ ਨੇ ਪਾਸ ਹੋਣਾ ਪੈਣਾ ਤਾਂ ਹੀ ਅਗਲੀ ਕਲਾਸ 'ਚ ਜਾਊਂਗਾ. ਹੁਣ ਇੱਕ ਨੋਰਮਲ ਬੰਦਾ ਇਜ਼ ਗੋਣਾ ਸਟੇ at the same level throughout his life or her life. How the person going to succeed? That is what I was trying to relate. That is where I was coming from. ਕਿ ਜਿੱਦਾਂ ਹੁਣ ਮੈਨੂੰ ਇਹ ਲੱਗਦਾ ਕਿ ਜਿੱਦਾਂ ਹੁਣ ਮੈਂ ਐਪੀਸੋਡਸ ਕਰੂੰਗਾ, ਮੇਰੇ always wanted to take it to that level where I can challenge myself, and this is going to be a huge step for me to go to, this is a very different journey and I want to do that, because there is a lot to learn from the people out there. There is a lot to learn from this phone, from these mics, from these lights, from these plants. There is a lot to learn and I want to learn that. We all should learn something every day. Every day, if there is a test, there is a little hurdle that comes our way, what is that you have learned? Have you been able to solve it properly or not? If not, why? If yes, bravo to you. ਇਹਦੇ ਨਾਲ ਟਾਈਮ ਹੁਣ ਜ਼ਿਆਦਾ ਹੋ ਗਿਆ. ਵੀਰ ਬੋਲਣ ਦਾ, ਵੀਰ ਦੇ ਚੱਕ ਦਿੰਦਾ ਫੱਟੇ. ਪਰ ਜੋ ਵੀ ਕਰੋ ਹਮੇਸ਼ਾ ਯਾਦ ਰੱਖੋ ਕਿ we are going to do mistakes every here and every there. That is all right. But make sure you keep working on yourself. In this episode, I have tried to compare and take some little benefits out of those test exams we used to give. Maybe I hope I have been able to put it out there for you guys to understand. And if there are any issues, there are no things that I wasn't cleared about, ਇੰਸਟਾ ਹੈਗਾ, YouTube ਦਾ ਕੌਮੈਂਟ ਸੈਕਸ਼ਨ ਹੈਗਾ. YouTube ਦਾ ਕੌਮੈਂਟ ਸੈਕਸ਼ਨ ਮੇਰਾ ਆਲਵੇਜ਼ ਓਪਨ ਰਹਿੰਦਾ ਹੈ ਬਿਕੋਜ਼ ਆਈ ਡੋਂਟ ਵਾਂਟ ਇਟ ਟੂ ਬੀ ਦੈਟ ਈਜ਼ੀ ਫॉर ਐਨੀਵਨ ਫਰੋਮ ਫੇਕਨੈਸ ਕਮਸ ਓਵਰ ਐਂਡ ਜਸਟ ਡੂ ਦਿਸ ਐਂਡ ਦੈਟ. ਅਜੇ ਮੈਂ ਉਹ ਲੈਵਲ 'ਤੇ ਨਹੀਂ ਪਹੁੰਚਿਆ ਹੈਗਾ, ਹਜੇ ਮੇਰਾ ਲੈਵਲ ਛੋਟਾ ਆ. ਆਈ ਕੈਨ ਰੀਡ ਸਟੱਫ ਆ. ਸੋ ਇਸ ਕਰਕੇ ਜਿਨ੍ਹਾਂ ਦਾ ਜੋ ਮਨ ਕਰਦਾ ਆ ਐਂਡ ਪੀਪਲ ਹੂ ਨੀਡ some kind of guidance, the experience I have, I'm always here to help you all. ਇਹਦੇ ਨਾਲ ਹੀ ਵੀਰਾਂ ਨੂੰ ਦਿਓ, ਇਕੱਲੇ ਵੀਰ ਜੀ ਨੂੰ ਦਿਓ ਇਜਾਜ਼ਤ. ਅਗਲੇ ਵੀਕਐਂਡ ਫਿਰ ਹੁਣ ਮੈਂ ਆਵਾਂਗਾ ਅਤੇ ਆਪਾਂ ਪਿਆਰ ਭਰੀਆਂ ਗੱਲਾਂ ਕਰਾਂਗੇ. ਵੀ ਮੈਂ ਹੌਲੀ ਹੌਲੀ ਨਹੀਂ ਬੋਲਣਾ ਚਾਹੁੰਦਾ. ਵੀਰਾਂ ਨੂੰ ਦਿਓ ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ ਹੈ. ਲੁੱਕ ਆਫਟਰ ਯੂਰ ਸੈਲਫ, ਲੁੱਕ ਆਫਟਰ ਯੂਰ ਪੇਰੈਂਟਸ.